जस टीवी देख रहे हो तुसी, मैं केपी सिंह तुहाड़ा स्वागत करता। आम आदमी पार्टी के सीनियर आगू सीनियर वकील एच एस फुलका ने आम आदमी पार्टी को अलविदा कह दिया। अलविदा कहने तो बाद उन्होंने अस्तीफे की वजह दसी है की है, तो अस्तीफे की वजह दस दस फुलका साहब ने भी कहा है कि हजे MLA वाला अस्तीफा मंजूर नहीं होया। पर इस तो पहला जो वह विरोधी धिर के आगू से उदों भी उन्होंने अस्तीफा दिता सगा। 84 का कतलेआम का जोड़ा केस चलता पै है उसकी वजह दस के, तो उस उन्होंने सफलता भी हासिल हुई है। सज्जन कुमार को सलाखों के पिछे पहुँचा के उन्होंने दम लिया है। इस तो बाद उन्होंने फिर अस्तीफे की गल की हैगी, अस्तीफा दे दिता है, तो वजह दस दी है कि अन्ना वर्गे अंदोलन की लड़ है की है, पंजाब में अन्ना वर्गे अंदोलन लड़ है की है, तो पूरे मुल्क के मुहिम शुरू की जानी चाहिए हैगी है, तो यह पंजाब के जथेबंदी बनेगी। तकरीबन 6 महीने का वक्त उन्होंने कहा है कि वह कोई चोन नहीं लड़न गए, ना लोग सभा ना SCPC। तो इस सवाल के नाल इक्को सवाल पूछा कि अन्ना वर्गे अंदोलन की लड़ किसू है। अभी बहस क्यों है? बहस इस करके है कि आपू अलविदा कह एच एस फुलका का अन्ना वर्गा अंदोलन शुरू करने का ऐलान हो गया, नशा मुक्त पंजाब और SGPC सियासी मुक्ति दवानी है, ये फुलका साहब कह रहे हैं। लोग सभा SGPC चोणा नहीं लड़ागा, यह भी फुलका साहब ने कहा अज की तरीक के 84 के कातल सज्जन जेल भजाने तो बाद फुलका ने नवी जथेबंदी वाला मोर्चा खोलिया, तो उन्होंने कद का जरा जाहिर तौर पर उच्चा होया। 84 के कातल सज्जन जेल भजाने तो बाद अस्तीफे तो केजरीवाल का प्रतिक्रम आया कि हूँ राजनीति नहीं करना चाहते फुलका, इसलिए उन्होंने सियासत छड़ी है। श्रोमणी अकाली दल प्रधान सुखबीर सिंह बादल ने कहा आप ते कांग्रेस रले हुए हैं। पहला फुलका साहब सुन लियो कहते की है। एक ऐसा संगठन खड़ा करें, पोलिटिकल पार्टीज के पैरेलल करें, उन लोगों का संगठन खड़ा करें जिनको पदवियों के लालच नहीं, उन लोगों का संगठन खड़ा करें जो अपनी पोस्ट की वजह से नहीं बल्कि अपनी समाज सेवा की जो लगन है उसकी वजह से आके खड़े हों, इकट्ठे हों, और उस तरह का संगठन अगर हम चल पड़े, हम शुरू हो गए, तो मुझे पूरी उम्मीद है कि ये काम हम जल्दी ये संगठन खड़ा कर देंगे। पंजाब में तो मैं ये जिम्मेवारी ले रहा हूँ, पंजाब में सबके पास जाऊँगा कि श्रोमणी गुरुद्वारा कमेटी पिछले कई दहाके से एक पॉलिटिकल पार्टी के कब्जे में है, और वो पॉलिटिकल पार्टी सिर्फ और सिर्फ इसको अपने पॉलिटिकल हित के लिए वरत रही है, सिर्फ और सिर्फ पॉलिटिकल हित के लिए, अपनी वोटें लेने के लिए वो ये SGPC को वरत रहे हैं। और मैं एक बात क्लियर कर दूं, मैं खुद SGPC के इलेक्शन नहीं लड़ूंगा, मैं खुद नहीं लड़ूंगा, मगर एक ऐसा संगठन बनाएंगे ताकि SGPC को ये सियासीकरण से बाहर निकाल के पंजाब के फायदे के लिए, पंजाब के गरीबों के फायदे के लिए ये इसको वरता जाए और इसके उसकी तरफ ये काम किया जाए। मुझे पता है, मुझे मान है पंजाब के लोगों पे, और मैं शुक्रगुजार हूँ आपका, बहुत धन्यवादी हूँ, मुझे पता है मुझे जता दोगे, मगर ये इतनी बड़ी सज्जन कुमार की जीत, सज्जन कुमार को जेल भेजने की इतनी बड़ी जीत को मैं अपनी एक पदवी के लिए नहीं बचना चाहता। मैं लोकसभा के इलेक्शन नहीं लड़ूंगा, लोकसभा के इलेक्शन में नहीं लड़ूंगा, बिल्कुल नहीं लड़ूंगा। आम आदमी पार्टी इन मुद्दों पर काम नहीं कर रही है, इस तरह से काम नहीं कर रही है, जो आप पार्टी छोड़कर अब वापस उसी ट्रैक पर चलना चाहते हैं जो 2011-12 में देखा था। नो कमेंट। अन्ना वर्ग अंदोलन लोड केस नु हैगी, इस ते कमेंट लाजमी चाहिए है पंजाब नु। सवाल इक्को पुछांगे, पंजाब च अन्ना वर्गे अंदोलन का ऐलान करने वाले फुलका का निशाना की हैगा, इस सवाल ते बहस करांगे। खास पैनल साडा स्टूडियो च मौजूद हैगा, उन्हां तुहाडा तारुफ करा रहे हैं। तलोचन सिंह सीनियर पत्रकार ने, तलोचन जी आम आदमी पार्टी नूं कवर करते है कि है, तो आम आदमी पार्टी की हुण तक की जी गतिविधि हैगी, उन्हां दी कलम ने चंगी तरह उस बारे जाणिया हैगा, लिखिया हैगा। तलोचन जी तुहाडा बहुत स्वागत है। डॉक्टर गुरदर्शन सिंह ढिल्लो सिख बुद्धिजीवी ने अज इन्हां नूं इस करके इसे सद्या क्योंकि जो श्रोमणी कमेटी नूं सियासी मुक्ति दवानी है तो फिर डॉक्टर ढिल्लो जां इन्हां वर्गे होर जिहड़े सिख स्कॉलर हैगे उन्हां दा होना लाजमी हैगा। डॉक्टर ढिल्लो तुहाडा बहुत स्वागत है। जसतेज सिंह आम आदमी पार्टी तों ने, जसतेज सिंह जिहड़ा पंजाब दा लीगल सैल हैगा उहदे प्रधान भी ने, ते बुलारे भी है कि आम आदमी पार्टी के, तो यह मसला थोड़ा इलीगल भी हैगा क्योंकि फुलका साहब लीगल कमेटी को बिलोंग करते हैं। जसतेज सिंह तुहाडा बहुत स्वागत है। हरदीप सिंह किंगरा कांग्रेस की नुमाइंदगी करते, हुण तां कांग्रेस के बुलारे है, कदे आम आदमी पार्टी भी रहे हैं। किंगरा साहब तुहाडा बहुत स्वागत है। नरदेव सिंह आकड़ी श्रोमणी अकाली दल की नुमाइंदगी करते, श्रोमणी अकाली दल के बुलारे नरदेव सिंह आकड़ी हरां दे
ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਉਸ 'ਤੇ ਸਵਾਲ ਚੁੱਕੇ ਗਏ ਹੈਗੇ, ਇਸ ਲਈ ਆਕੜੀ ਸਾਹਿਬ ਨੂੰ ਬੁਲਾਇਆ ਹੈਗਾ। ਆਕੜੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਰਾਜੀਵ ਗੁਜ਼ਾਰਾ ਇੱਕ ਸਵਰਾਜ ਇੰਡੀਆ ਦਾ ਹਿੱਸਾ ਨੇ, ਜੋਗਿੰਦਰ ਯਾਦਵ ਦਾ ਜਿਹੜਾ ਧੜਾ ਜਿਹਨੂੰ ਕਿਹਾ ਜਾਂਦਾ ਹੈਗਾ ਉਸ ਦਾ ਹਿੱਸਾ ਨੇ, ਅਤੇ ਪਰ ਇਹ ਕਦੇ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ ਸੀਗੇ, ਅਤੇ ਇਹਨਾਂ ਨੂੰ ਵੀ ਲੀਗਲ ਦੀ ਸਮਝ ਹੈਗੀ ਕਿਉਂਕਿ ਖੁਦ ਇਹ ਵਕੀਲ ਹੈਗੇ, ਇਸ ਕਰਕੇ ਇਹਨਾਂ ਨੂੰ ਵੀ ਇੱਥੇ ਸੱਦਿਆ। ਗੁਜ਼ਾਰਾ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਜਸਟੇਸ ਸਿੰਘ ਤੁਹਾਨੂੰ ਕਰਨਾ ਚਾਹੂੰਗਾ। ਜਸਟੇਸ ਸਿੰਘ, ਜਿਹੜਾ ਸਵਾਲ ਫੂਲਕਾ ਸਾਹਿਬ ਨੇ ਛੱਡਿਆ ਹੈਗਾ ਉਸੇ ਸਵਾਲ ਤੋਂ ਮੈਂ ਸ਼ੁਰੂਆਤ ਕਰਨਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਨੇ ਉਹ ਸਵਾਲ ਤਾਂ ਇਹ ਪੁੱਛਿਆ ਗਿਆ ਸੀ ਕਿ ਆਮ ਆਦਮੀ ਪਾਰਟੀ ਨਸ਼ੇ ਦੇ ਕੰਮ ਨਹੀਂ ਕਰ ਸਕੀ। ਮੈਂ ਸਵਾਲ ਕਰਨਾ ਚਾਹੁੰਦਾ, ਆਮ ਆਦਮੀ ਪਾਰਟੀ ਨੇ ਮਾਫ਼ੀ ਮੰਗ ਲਈ ਸੀ, ਇਸ ਕਰਕੇ ਫੂਲਕਾ ਸਾਹਿਬ ਨੇ ਆਮ ਆਦਮੀ ਪਾਰਟੀ ਛੱਡ ਦਿੱਤਾ ਕਿ ਇਸ ਸਵਾਲ 'ਤੇ ਨਾ ਇਤਫਾਕ ਰੱਖਦੇ ਜਸਟਿਸ ਸਿੰਘ ਕਿ ਨਹੀਂ? ਨਹੀਂ, ਤੁਸੀਂ ਪੂਰਾ ਇੱਥੇ ਸ਼ੋਅ ਨਹੀਂ ਹੋਇਆ। ਉਹਨਾਂ ਨੇ 9 ਕਮੈਂਟਸ ਤੋਂ ਬਾਅਦ ਇਹ ਕਿਹਾ ਸੀਗਾ ਕਿ ਵੀ ਮੈਂ ਜੋ ਕਹਿਣਾ ਸੀਗਾ ਉਹ ਮੈਂ ਕਹਿਤਾ, ਹੁਣ ਤੁਸੀਂ ਆਪਣੇ ਆਪ ਇੰਟਰਪ੍ਰੈਟ ਕਰ ਲਓ ਰਿਪੋਰਟਰਸ ਨੂੰ, ਰਿਪੋਰਟਰ ਸਾਹਿਬਾਂ ਨੂੰ। ਮੈਂ ਸੁਣਿਆ ਸਾਰਾ ਉਹ। ਹਾਂ ਐਂਡ ਐਂਡ ਸਿਰਫ ਇਹੀ ਨਹੀਂ, ਉਹਨਾਂ ਤੋਂ 2 ਸਵਾਲ ਹੋਰ ਪੁੱਛੇ ਗਏ, ਜਿਹੜੇ ਟੋਟਲ 4 ਸਵਾਲ ਪੁੱਛੇ ਗਏ ਸੀਗੇ। 4ਾਂ ਦਾ ਉਹਨਾਂ ਨੇ ਇਹੀ ਜਵਾਬ ਦਿੱਤਾ, ਸਿਰਫ ਇੱਕ ਵਾਰੀ ਇੱਕ ਸਵਾਲ ਫੂਲਕਾ ਸਾਹਿਬ ਨੇ ਜਿੱਥੇ ਸਵਾਲ ਖਤਮ ਕਰਤਾ, ਮੈਂ ਉਸ ਤੋਂ ਅਗਲਾ ਸਵਾਲ ਕਰ ਰਿਹਾ। ਮੈਂ ਤਾਂ ਪਹਿਲਾਂ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮਾਫ਼ੀ ਮੰਗ ਲਈ ਸੀ ਨਸ਼ੇ ਦੇ ਮੁੱਦੇ 'ਤੇ ਵਿਕਰਮ ਮਜੀਠੀਆ ਤੋਂ, ਇਸ ਕਰਕੇ ਫੂਲਕਾ ਸਾਹਿਬ ਨਾਰਾਜ਼ ਹੋ ਕੇ ਚਲੇ ਗਏ ਜਾਂ ਨਹੀਂ? ਦੇਖੋ, ਜਿਹੜੀ ਮਾਫ਼ੀ ਮੰਗੀ ਗਈ ਹੈ ਉਹਦੇ ਨਾਲ ਇਤਫਾਕ ਤਾਂ ਖੈਰ ਮਤਲਬ ਕੋਈ ਵੀ ਨਹੀਂ ਰੱਖਦਾ, ਇਹਦੇ 'ਚ ਕੋਈ ਡਾਊਟ ਨਹੀਂ ਹੈ। ਉਸ ਚੀਜ਼ ਨੂੰ ਸਿਰਫ ਅਸੀਂ ਐਕਸਪਲੇਨ ਕਰਦੇ ਆਏ ਹਾਂ। ਮੈਂ ਵੀ ਬਹੁਤ ਵਾਰੀ ਐਕਸਪਲੇਨ ਕੀਤਾ ਕਿ ਕਿਸ ਕਦਰ ਕਾਂਗਰਸ ਨਾਲ ਰਲ ਕੇ ਜਦੋਂ ਮਤਲਬ ਜਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਸੀਗੀ ਵਿਕਰਮ ਮਜੀਠੀਆ ਦੇ ਖਿਲਾਫ਼, ਉਸ ਵੇਲੇ ਪਬਲਿਕ ਡੋਮੇਨ 'ਚ ਬਹੁਤ ਸਟੇਟਮੈਂਟ ਸੀਗੀਆਂ, ਅਖਬਾਰਾਂ ਦੀ ਵੀ ਸੀਗੀ, ਹਰ ਇੱਕ ਦੀ, ਮੀਡੀਆ ਦੀ ਵੀ ਸੀਗੀ। ਹੁਣ ਜਦੋਂ ਸਾਰੇ ਪਿੱਛੇ ਹਟ ਗਏ ਤਾਂ ਕੁਛ ਕਾਰਨਾਂ ਕਰਕੇ, ਕਿਉਂਕਿ ਹਰ ਪਾਸੇ ਸਿਰਫ ਇੱਕੋ ਹੀ ਹਥਿਆਰ ਇਸਤੇਮਾਲ ਹੁੰਦਾ ਸੀ, ਕਰਪਸ਼ਨ ਤਾਂ ਤੁਸੀਂ ਘੇਰ ਨਹੀਂ ਸਕਦੇ ਕੇਜਰੀਵਾਲ ਨੂੰ, ਕਿਸੇ ਹੋਰ ਮਾਮਲੇ 'ਚ ਘੇਰ ਨਹੀਂ ਸਕਦੇ, ਚਲੋ ਮਾਨਹਾਨੀ ਦਾ ਦਾਅਵਾ ਪਾ ਦਿਓ। ਸੋ ਉਸ ਵੇਲੇ ਸਿਰਫ ਮਾਫ਼ੀ ਵਿਕਰਮ ਮਜੀਠੀਆ ਤੋਂ ਨਹੀਂ, ਬਾਕੀਆਂ ਤੋਂ ਵੀ ਮੰਗੀ ਗਈ, ਕਿਉਂਕਿ ਉਹ ਆਪਣੇ ਆਪ ਨੂੰ ਇਸ ਕੁਆਜਮੇਰ 'ਚ, ਇਸ ਦਲਦਲ 'ਚੋਂ ਬਾਹਰ ਕੱਢਣਾ ਚਾਹੁੰਦੇ ਸੀ, ਲੋਕਾਂ ਸਾਹਿਬ ਕੰਮ ਕਰਨ ਨਾਰਾਜ਼ ਤਾਂ ਨਹੀਂ ਸੀ? ਨਹੀਂ, ਫੂਲਕਾ ਸਾਹਿਬ ਕੀ, ਮੈਂ ਤਾਂ ਕਹਿ ਰਿਹਾ ਕਿ ਵੀ ਉਹਨਾਂ ਦੀ ਮਾਫ਼ੀ ਨਾਲ ਮੈਂ ਵੀ ਨਹੀਂ ਸਹਿਮਤ। ਨਹੀਂ, ਮਾਫ਼ੀ ਨਾਲ ਨਹੀਂ ਸਹਿਮਤ ਹੈ, ਜਿਹੜਾ ਅਸਤੀਫਾ ਦੇਣ ਦੀ ਵਜ੍ਹਾ ਫੂਲਕਾ ਸਾਹਿਬ ਦੀ ਉਹ ਇਹ ਮਾਫ਼ੀਨਾਮਾ ਤਾਂ ਨਹੀਂ ਹੈ। ਨਹੀਂ, ਦੇਖੋ, ਆਈ ਕੈਨ ਨੋਟ ਕਮੈਂਟ ਔਨ ਇਟ। ਉਹਨਾਂ ਨੇ ਆਪਣੇ ਕਾਰਨ ਦੱਸੇ ਹੈ, ਉਹਨਾਂ ਨੇ ਬਕਾਇਦਾ ਜਿਹੜੇ ਚੀਜ਼ਾਂ ਨੂੰ ਟਾਰਗੇਟ ਕੀਤਾ, ਉਹਨਾਂ ਨੇ 2 ਚੀਜ਼ਾਂ ਦੇ ਉੱਪਰ ਸਭ ਤੋਂ ਵੱਡੀ ਗੱਲ ਕਹੀ ਹੈ। ਪਹਿਲੀ ਗੱਲ ਉਹਨਾਂ ਨੇ ਕਿਹਾ ਕਿ ਵੀ ਜੋ ਨਸ਼ੇ ਦੀ ਵਰਤੋਂ ਹੋਈ ਹੈ, ਸਭ ਤੋਂ ਜ਼ਿਆਦਾ ਉਹਨਾਂ ਨੂੰ ਧੱਕਾ ਜੋ ਮੈਨੂੰ ਲੱਗਿਆ, ਉਹਨਾਂ ਦਾ ਸੰਗ ਵੀ ਗਿੱਲਾ ਹੋ ਗਿਆ ਸੀਗਾ ਉਸ ਵੇਲੇ, ਠੀਕ ਹੈ। ਉਹ ਇਸ ਗੱਲ 'ਤੇ ਹੋਇਆ ਕਿ ਜਦੋਂ 4 ਸਾਹਿਬਜ਼ਾਦੇ ਦੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਇੱਕ ਪਾਸੇ, ਅਤੇ ਦੂਜੇ ਪਾਸੇ ਪੰਚਾਇਤੀ ਇਲੈਕਸ਼ਨ ਦੇ ਨਾਮ 'ਤੇ ਸ਼ਰਾਬ 'ਚ ਲੋਕ ਲਿਟ ਰਹੇ ਆ, ਠੀਕ ਹੈ। ਦੂਜਾ SGPC ਦੇ ਰਿਲੇਟਡ ਉਹਨਾਂ ਨੇ ਸਾਰਾ ਦਾ ਸਾਰਾ ਕਿਹਾ ਕਿ SGPC ਦੇ ਉੱਪਰ ਇੱਕ ਪਰਿਵਾਰ ਦਾ ਕਬਜ਼ਾ, ਉਸ ਤੋਂ ਉਹਨਾਂ ਨੇ ਛੁਡਾਉਣਾ। ਠੀਕ ਠੀਕ, ਚਲੋ ਜਸਿੰਦਰ ਜੀ, ਤੁਸੀਂ ਆਮ ਆਦਮੀ ਪਾਰਟੀ ਬੜਾ ਕਵਰ ਕਰਦੇ ਹੋ, ਮੈਂ ਸਵਾਲ ਬੜਾ ਤੁਹਾਡੇ ਤੋਂ ਸਿੱਧਾ ਕਰ ਰਿਹਾ। 84 ਦਾ ਮੁੱਦਾ ਉਹਨਾਂ ਨੇ ਕਿਹਾ ਸੀਗਾ ਜਦੋਂ ਉਹਨਾਂ ਨੇ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ ਛੱਡਿਆ, ਫਿਰ ਉਹਨਾਂ ਨੇ ਬੇਅਦਬੀ ਦੇ ਮੁੱਦੇ 'ਤੇ ਅਸਤੀਫਾ ਦਿੱਤਾ MLA ਸ਼ਿਪ ਤੋਂ, ਅਸਤੀਫਾ ਮਨਜ਼ੂਰ ਹੋਇਆ ਨਹੀਂ ਹੋਇਆ, ਉਸ ਦੇ ਟੈਕਨੀਕਲ ਰੀਜ਼ਨ ਹੈਗੇ, ਅਸਤੀਫਾ ਕਿਸ ਫੋਰਮ ਵਿੱਚ ਦਿੱਤਾ ਗਿਆ, ਸਵਾਲ ਇਹ ਹੈਗਾ। ਹੁਣ 3ਵੀਂ ਵਾਰ ਜਦੋਂ ਅਸਤੀਫਾ ਦੇ ਰਿਹਾ ਉਹਦੇ ਉਹਨਾਂ ਨੇ ਨਸ਼ੇ ਦਾ ਮੁੱਦਾ ਅਤੇ SGPC ਦਾ ਮੁੱਦਾ ਗਿਣਾਇਆ ਹੈਗਾ, ਸਵਾਲ ਇਹ ਹੈਗਾ ਕਿ ਅੰਨਾ ਵਰਗੇ ਅੰਦੋਲਨ ਦੀ ਲੋੜ ਫੂਲਕਾ ਸਾਹਿਬ ਨੂੰ ਹੈਗੀ ਆ ਜਾਂ ਪੰਜਾਬ ਨੂੰ ਹੈਗੀ ਆ? ਇਹ 3 ਮੁੱਦੇ ਆ, ਫੂਲਕਾ ਸਾਹਿਬ ਦਾ ਕੇਂਦਰ ਹੈ ਕੀ ਹੈ? ਦੇਖੋ, ਪਹਿਲੀ ਗੱਲ 'ਤੇ ਕੋਈ ਸ਼ੱਕ ਹੀ ਨਹੀਂ, ਪੰਜਾਬ ਕਈ ਤਰ੍ਹਾਂ ਦੀਆਂ ਸੰਕਟ ਵਿੱਚ ਡੁੱਬਿਆ ਪਿਆ। ਪਹਿਲਾਂ ਲੋਕ ਅਕਾਲੀ ਦਲ BJP ਤੋਂ ਬਹੁਤ ਪਰੇਸ਼ਾਨ ਸੀ, ਹੁਣ ਮੌਜੂਦਾ ਸਰਕਾਰ ਤੋਂ ਵੀ ਬਹੁਤ ਪਰੇਸ਼ਾਨ ਨੇ, ਕਿਉਂਕਿ ਵਾਅਦੇ ਜਿਹੜੇ ਨੇ ਆਲਮੋਸਟ ਜਿਹੜੇ ਆ ਹਵਾ 'ਚ ਲਟਕੇ ਪਏ ਆ। ਪੰਜਾਬ ਨੂੰ ਬਹੁਤ ਵੱਡੇ ਅੰਨਾ ਅੰਦੋਲਨ ਦੀ ਲੋੜ ਹੈ, ਸਿਸਟਮ ਕਲੈਪਸ ਹੋ ਰਿਹਾ, ਲੋਕਾਂ ਦਾ ਸਿਆਸੀ ਲੀਡਰਾਂ ਤੋਂ ਵਿਸ਼ਵਾਸ ਉੱਠ ਰਿਹਾ। ਦੂਸਰੀ ਗੱਲ, ਕੋਈ ਜਿਵੇਂ ਮਰਜ਼ੀ ਕਵੇ, ਘੱਟੋ ਘੱਟ ਮੈਂ ਤਾਂ ਇਹ ਗੱਲ ਕਹੂੰਗਾ ਵੀ HS ਫੁਲਕਾ ਨੇ ਭਾਵੇਂ ਦਾਖਾ ਹਲਕੇ ਦੇ ਵੋਟਰ ਨਿਰਾਸ਼ ਹੋ ਸਕਦੇ ਆ, ਉਹਨਾਂ ਨੂੰ ਡਿਊਟੀ ਦਿੱਤੀ ਸੀ 5 ਸਾਲ ਦੀ, ਪਰ ਜਿਹੜਾ ਸਮੇਂ ਉਹਨਾਂ ਨੇ ਸਟੈਂਡ ਲਏ ਹੈ, ਮੈਂ ਸਮਝਦਾ ਵੀ ਸਿਆਸਤ ਵਿੱਚ ਕੁਰਸੀ ਨਾਲ ਚਿੰਬੜਨ ਦੀ ਜਿਹੜੀ ਇੱਕ ਰਵਾਇਤ ਹੈ, ਬੰਦੇ ਸਾਰੀ ਉਮਰ ਖੁਸ਼ਾਮਦ ਹੀ ਕਰਦੇ ਰਹਿੰਦੇ ਨੇ, ਲੱਲੜੀਆਂ ਲੈਂਦੇ ਰਹਿੰਦੇ ਨੇ ਵੀ ਮੈਨੂੰ ਕੁਰਸੀ ਮਿਲ ਜੇ, ਉਸ ਸ਼ਖਸ ਨੇ ਪਹਿਲਾਂ ਵਿਰੋਧੀ ਧਿਰ ਦੇ ਲੀਡਰ ਦੀ ਕੈਬਨਿਟ ਦਾ ਰੈਂਕ ਛੱਡਿਆ, ਬੜਾ ਕਲੀਅਰ ਹੈ। ਉਹਨਾਂ ਨੂੰ ਨੋਟਿਸ ਆ ਗਿਆ ਸੀ ਬਾਰ ਕੌਂਸਲ ਤੋਂ ਵੀ ਭਾਈ ਜੇ ਤਾਂ ਤੂੰ ਉਹ ਲੈਣਾ, ਉਹਦਾ ਉੱਥੋਂ ਤਨਖਾਹ ਲੈਣੀ ਹੈ ਅਤੇ ਤੈਂ ਤੂੰ ਕੇਸ ਨਹੀਂ ਲੜ ਸਕਦਾ, ਉਹਨਾਂ ਨੇ ਛੱਡ ਕੇ ਉੱਧਰ ਗਏ ਸੀ। ਫਿਰ ਜਦੋਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ 'ਚ ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਪ੍ਰਕਾਸ਼ ਸਿੰਘ ਬਾਦਲ ਵਿਰੁੱਧ, ਅਸੀਂ ਸਾਬਕਾ DGP ਸਮੇਤ ਸੈਣੀ ਵਿਰੁੱਧ ਕਾਰਵਾਈ ਕਰਾਂਗੇ, 5 ਜਿਹੜੇ ਮੰਤਰੀ ਸੀ ਉਹਨਾਂ ਨੇ ਝੰਗਿਆੜ ਕੇ ਵਿਧਾਨ ਸਭਾ 'ਚ ਕਿਹਾ, ਅਤੇ ਜਦੋਂ ਉਹ ਕਾਰਵਾਈ ਨਹੀਂ ਹੋਈ ਤਾਂ ਫੁਲਕਾ ਸਾਹਿਬ ਨੇ ਅਸਤੀਫਾ ਦੇ ਦਿੱਤਾ। ਮੈਂ ਕਹਿੰਦਾ ਉਹ ਵੀ ਇੱਕ ਚੰਗੀ ਰਵਾਇਤ ਸੀ।
ਹੁਣ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਉਹਨਾਂ ਨੇ ਇੱਕ ਗੱਲ ਸਾਫ਼ ਕਰ ਦਿੱਤੀ ਆ, ਆਮ ਆਦਮੀ ਪਾਰਟੀ ਵਾਲੇ ਜੋ ਮਰਜ਼ੀ ਕਹਿਣ, ਉਹਨਾਂ ਨੇ ਨੋ ਕਮੈਂਟਸ ਦਾ ਇਹੀ ਮਕਸਦ, ਉਹਨਾਂ ਦਾ ਅਰਥ ਹੈ ਵੀ ਜਿਹੜੇ ਮਕਸਦ ਲਈ ਮੈਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਇਆ ਸੀ ਉਹ ਮਕਸਦ ਤੋਂ ਆਮ ਆਦਮੀ ਪਾਰਟੀ ਭਟਕ ਗਈ ਹੈ, ਜਿਹਦੇ ਕਰਕੇ ਮੈਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਜ਼ਰੂਰ ਕਰਨਾ ਚਾਹੂੰਗਾ, ਕਾਂਗਰਸ ਆਮ ਆਦਮੀ ਪਾਰਟੀ ਦਾ ਗੱਠਜੋੜ ਇਸ ਦੀ ਵਜ੍ਹਾ ਤਾਂ ਨਹੀਂ ਹੈ? ਮੈਂ ਜਿਹੜੀਆਂ ਚਰਚਾਵਾਂ ਆ ਰਹੀਆਂ, ਦੇਖੋ ਫੁਲਕਾ ਸਾਹਿਬ ਨੇ ਕਈ ਮਹੀਨੇ ਪਹਿਲਾਂ ਐਲਾਨ ਕਰ ਦਿੱਤਾ ਸੀ ਵੀ ਜਿਹੜੇ ਦਿਨ ਆਮ ਆਦਮੀ ਪਾਰਟੀ ਕਾਂਗਰਸ ਨਾਲ ਗੱਠਜੋੜ ਕਰੇਗੀ ਇੱਕ ਸਕਿੰਟ 'ਚ ਮੈਂ ਅਸਤੀਫਾ ਦੇ ਦੂੰਗਾ, ਪਰ ਉਹ ਸਿਚੁਏਸ਼ਨ ਅੱਜ ਹੈ ਨਹੀਂ, ਕਿਉਂਕਿ ਜਿਹੜੀ ਮੀਟਿੰਗ ਹੋਈ ਹੈ ਕੱਲ੍ਹ ਪੰਜਾਬ ਦੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨਾਲ, ਉਹਦੇ 'ਚ ਇਹ ਬਿਲਕੁਲ ਠੀਕ ਹੈ ਵੀ ਕਿਤੇ ਇੱਦਾਂ ਦਾ ਡਿਸੀਜ਼ਨ ਨਹੀਂ ਹੋਇਆ ਵੀ ਕਾਂਗਰਸ ਨਾਲ ਗੱਠਜੋੜ ਨਹੀਂ ਕਰਨਾ, ਪਰ ਉੱਥੇ ਕੇਜਰੀਵਾਲ ਜੋ ਬੋਲੇ ਨੇ ਉਹਨਾਂ ਨੇ ਅਕਾਲੀ ਦਲ ਅਤੇ ਕਾਂਗਰਸ 'ਤੇ ਬਹੁਤ ਅਟੈਕ ਕੀਤੇ ਨੇ ਸਿਆਸੀ, ਸੋ ਮੈਂ ਨਹੀਂ ਸਮਝਦਾ ਵੀ ਜਿਹੜਾ ਅੱਜ ਜਿਹੜਾ ਅਸਤੀਫਾ ਦਿੱਤਾ ਹੈ ਉਹ ਗੱਠਜੋੜ ਨਾਲ ਜੋੜ ਕੇ ਕੋਈ ਗੱਲ। ਚਲੋ ਠੀਕ ਹੈ, ਇੱਕ ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਗੱਠਜੋੜ ਨਾਲ ਨਹੀਂ ਜੋੜਿਆ ਜਾ ਸਕਦਾ, ਤਲੋਚਨ ਸਿੰਘ ਜੀ ਕਹਿੰਦੇ ਆ, ਪਰ ਫੂਲਕਾ ਸਾਹਿਬ ਨੇ ਜੇ ਅੰਨਾ ਵਰਗੇ ਅੰਦੋਲਨ ਦੀ ਲੋੜ ਜਤਾਈ ਹੈਗੀ ਆ ਤਾਂ ਉਹ ਇੱਥੇ ਕਿਸੇ ਗੱਠਜੋੜ ਨੂੰ ਖਤਰਾ ਤਾਂ ਨਹੀਂ ਹੈਗਾ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਹੋਣਗੇ ਜ਼ਰੂਰ। ਵੱਡਾ ਸਵਾਲ ਇਹ ਪੁੱਛਿਆ ਜਾ ਰਿਹਾ, ਪੰਜਾਬ 'ਚ ਅੰਨਾ ਵਰਗੇ ਅੰਦੋਲਨ ਦਾ ਐਲਾਨ ਕਰਕੇ ਫੂਲਕਾ ਦਾ ਨਿਸ਼ਾਨਾ ਕੀ ਹੈ? ਰਜੀਵ ਦਾਰਾ, ਫੂਲਕਾ ਸਾਹਿਬ ਆਮ ਆਦਮੀ ਪਾਰਟੀ 'ਤੇ ਕਮੈਂਟ ਨਹੀਂ ਕਰਦੇ ਪਏ, ਉਹਨਾਂ ਦੀ ਕੋਈ ਮਜਬੂਰੀ ਹੈ ਤੁਹਾਨੂੰ ਲੱਗਦਾ? ਤੁਹਾਨੂੰ ਇਸ ਕਰਕੇ ਪੁੱਛ ਰਿਹਾ, ਤੁਹਾਨੂੰ ਇਸ ਕਰਕੇ ਪੁੱਛ ਰਿਹਾ ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੇ ਉਸ ਕੋਰ ਗਰੁੱਪ ਵਿੱਚ ਰਹੇ ਹੋ ਜਿਹੜੀ ਆਮ ਆਦਮੀ ਪਾਰਟੀ ਦੀ ਹਰ ਗਤੀਵਿਧੀ 'ਤੇ ਨਜ਼ਰ ਰੱਖਦੀ ਹੈ। ਫੂਲਕਾ ਸਾਹਿਬ ਦੀ ਮਜਬੂਰੀ ਕਈ ਤਰ੍ਹਾਂ ਦੀ ਹੋ ਸਕਦੀ ਹੈ। ਫੂਲਕਾ ਸਾਹਿਬ ਅੱਜ ਨਹੀਂ ਬੋਲੇ, ਇਹ ਮੈਨੂੰ ਘੱਟ ਵੱਡੀ ਗੱਲ ਲੱਗਦੀ ਹੈ, ਮੈਨੂੰ ਇਸ ਤੋਂ ਵੱਡੀ ਗੱਲ ਹੋਰ ਲੱਗਦੀ ਹੈ। ਪਿਛਲੇ ਹਫ਼ਤੇ ਦਿੱਲੀ ਵਿਧਾਨ ਸਭਾ ਦਾ ਸੈਸ਼ਨ ਹੋਇਆ 2 ਦਿਨ ਦਾ, ਸੈਕਿੰਡ ਇੱਕ ਰੈਜੂਲੇਸ਼ਨ ਲਿਆਇਆ ਗਿਆ, ਜੇ ਤੁਸੀਂ ਉਸਦਾ ਵੀਡੀਓ ਵੇਖੋ ਤਾਂ ਵੀਡੀਓ ਵੀ ਮੇਰੇ ਕੋਲ ਹੈਗਾ, ਜਿਹਦੇ ਵਿੱਚ ਜਰਨੈਲ ਸਿੰਘ ਨੇ ਪ੍ਰਸਤਾਵ ਪੜ੍ਹਿਆ, ਪ੍ਰਸਤੁਤ ਕੀਤਾ, ਜਿਹਦੇ ਵਿੱਚ ਕਿਹਾ ਗਿਆ ਕਿ ਰਾਜੀਵ ਗਾਂਧੀ ਨੂੰ ਜਿਹੜਾ ਭਾਰਤ ਰਤਨ ਅਵਾਰਡ ਮਿਲਿਆ ਸੀ ਉਹ ਵਾਪਸ ਲਿਆ ਜਾਵੇ। ਉਹਦੀ ਆਖਰੀ ਲਾਈਨਾਂ ਹੀ ਸੀਗੀਆਂ। ਉਹ ਪ੍ਰਸਤਾਵ ਨੂੰ ਸਪੀਕਰ ਨੇ ਕਿਹਾ ਕਿ ਇਹ ਪ੍ਰਸਤਾਵ ਜਿਹੜਾ ਬਹੁਤ ਵਧੀਆ ਇਹਨਾਂ ਨੇ ਜਿਹੜਾ ਪ੍ਰਸਤੁਤ ਕੀਤਾ ਹੈ, ਜਰਨੈਲ ਸਿੰਘ ਨੂੰ ਦਾ ਪ੍ਰਸਤੁਤ ਕੀਤਾ ਹੋਇਆ ਪ੍ਰਸਤਾਵ ਪਾਸ ਕਰਨ ਵਾਸਤੇ ਸਾਰੇ ਅਸੀਂ ਖੜ੍ਹੇ ਹੋ ਕੇ ਇਹਨੂੰ ਪਾਰਿਤ ਕਰੀਏ। ਸਾਰੇ ਖੜ੍ਹੇ ਹੋਏ, ਸਾਰੀ ਪਰੰਪਰਾਵਾਂ ਦੇ ਵਿਰੁੱਧ ਜਾ ਕੇ ਸਪੀਕਰ ਖੁਦ ਵੀ ਖੜ੍ਹੇ ਹੋਏ, ਪਾਰਟੀਸਪੇਟ ਕੀਤਾ। ਪ੍ਰਸਤਾਵ ਜਰਨੈਲ ਸਿੰਘ ਦੁਆਰਾ ਪ੍ਰਸਤੁਤ ਪ੍ਰਸਤਾਵ ਪਾਰਿਤ ਹੋ ਗਿਆ। ਅਲਕਾ ਲਾਂਬਾ ਨੇ ਟਵੀਟ ਕੀਤਾ, ਅਜੇ ਮਾਕਨ ਨੇ ਟਵੀਟ ਕੀਤਾ। ਅਜੇ ਮਾਕਨ ਨੇ ਕਿਹਾ ਕਿ ਕਾਂਗਰਸ ਆਮ ਆਦਮੀ ਪਾਰਟੀ ਨੇ ਲਾਈਨ ਲਈ ਹੈ। ਅਲਕਾ ਲਾਂਬਾ ਨੇ ਕਿਹਾ, ਮੈਨੂੰ ਕਿਹਾ ਗਿਆ ਸੀ ਕਿ ਰਾਜੀਵ ਗਾਂਧੀ ਦੇ ਬਾਰੇ ਇਸ ਪ੍ਰਸਤਾਵ ਦੇ ਹੱਕ 'ਚ ਬੋਲਣਾ ਹੈ, ਮੈਂ ਨਹੀਂ ਬੋਲੀ, ਇਸ ਕਰਕੇ ਮੈਂ ਵਾਕਆਊਟ ਕਰਤਾ। ਹੁਣ ਵਾਕਆਊਟ ਕਰਨ ਤੋਂ ਬਾਅਦ ਜੋ ਵੀ ਹੋਏਗਾ, ਮੈਂ ਅਲਕਾ ਲਾਂਬਾ ਨੇ ਹੁਣ ਵੀ ਟਵੀਟ ਕੀਤਾ, ਅਲਕਾ ਲਾਂਬਾ ਤਾਂ ਹੁਣੇ ਦੱਸਾਂਗੇ ਸਰ। ਹੁਣ ਦੇਖੋ, ਉਸ ਤੋਂ ਬਾਅਦ ਅਲਕਾ ਲਾਂਬਾ ਨੇ ਜਿਹੜਾ ਪ੍ਰਸਤਾਵ ਸਰਕੂਲੇਟ ਕੀਤਾ ਗਿਆ ਸੀ ਉਹਦੀ ਕਾਪੀ ਨਾਲ ਲਾ ਕੇ ਇਹ ਟਵੀਟ ਕੀਤਾ, ਜਿਹਦੇ ਵਿੱਚ ਰਾਜੀਵ ਗਾਂਧੀ ਦਾ ਅਵਾਰਡ ਵਾਪਸ ਲੈਣ ਦੀ ਗੱਲ ਸੀਗੀ। ਸ਼ਾਮ ਹੁੰਦੇ ਹੁੰਦੇ ਸੌਰਭ ਭਾਰਦਵਾਜ ਜਿਹੜੇ ਸਪੋਕਸਪਰਸਨ ਨੇ, ਉਹਨਾਂ ਨੇ ਕਿਹਾ ਇਹ ਪ੍ਰਸਤਾਵ ਪਾਰਿਤ ਨਹੀਂ ਹੋਇਆ, ਕਿਉਂਕਿ ਅਮੈਂਡਮੈਂਟ ਸੀਗੀ ਅਤੇ ਅਮੈਂਡਮੈਂਟ ਨੂੰ ਪ੍ਰਸਤਾਵ ਪਾਰਿਤ ਨਹੀਂ ਕੀਤਾ ਗਿਆ। ਫਿਰ ਸੋਮਨਾਥ ਭਾਰਤੀ ਨੇ ਕਿਹਾ ਕਿ ਮੈਂ ਹੱਥ ਨਾਲ ਲਿਖ ਦਿੱਤਾ ਸੀ, ਉਹ ਅਮੈਂਡਮੈਂਟ ਸੀ ਉਹ ਪਾਸ ਨਹੀਂ ਹੋਈ। ਵੀ ਅਮੈਂਡਮੈਂਟ ਅਤੇ ਰਜੀਵ ਗਾਰਾ, ਤੁਸੀਂ ਸਿੱਧੇ ਸ਼ਬਦਾਂ ਵਿੱਚ ਕਹੋ ਕਿ ਫੁਲਕਾ ਸਾਹਿਬ ਨੂੰ ਉਦੋਂ ਅਸਤੀਫਾ ਦੇਣਾ ਚਾਹੀਦਾ ਸੀ? ਸਰ ਮੈਂ ਇਸ ਤੋਂ ਵੱਡੀ ਗੱਲ ਕਹਿ ਰਿਹਾ। ਉਸ ਤੋਂ ਬਾਅਦ ਅਗਲੇ ਦਿਨ ਅਲਕਾ ਲਾਂਬਾ ਨੇ ਆਪਦਾ ਟਵੀਟ ਡਿਲੀਟ ਕਰਕੇ ਦੇ ਹੋਏ ਇੱਕ ਟਵੀਟ ਕੀਤਾ, ਉਹ ਸੁਣ ਲਓ ਜਰਾ। ਉਹਨਾਂ ਕਿਹਾ, ਮੁਝੇ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਾਰਟੀ ਨੇ ਦੇਸ਼ ਦੁਆਰਾ ਸਵਰਗੀਏ ਸ਼੍ਰੀ ਰਾਜੀਵ ਗਾਂਧੀ ਜੀ ਕੋ ਦਿਏ ਗਏ ਭਾਰਤ ਰਤਨ ਕਾ ਸਮਰਥਨ ਕੀਆ ਹੈ। ਸ਼੍ਰੀ ਰਾਜੀਵ ਗਾਂਧੀ ਜੀ ਕੇ ਅਤੁਲਨੀਏ ਬਲੀਦਾਨ ਔਰ ਤਿਆਗ ਕੋਈ ਦੇਸ਼ ਕਭੀ ਨਹੀਂ ਭੁਲਾ ਸਕਤਾ। ਮੈਂ ਉਸ ਪ੍ਰਸਤਾਵ ਕੀ ਪ੍ਰਤੀ ਕੋ ਹਟਾ ਰਹੀ ਹੂੰ ਜੋ ਕਿ ਵਿਧਾਨ ਸਭਾ ਮੇਂ ਪਾਸ ਹੀ ਨਹੀਂ ਹੋਈ। ਹੁਣ ਜਦੋਂ ਅਲਕਾ ਲਾਂਬਾ ਇਹ ਕਹਿ ਰਹੀ ਸੀ, ਰਾਜੀਵ ਗਾਂਧੀ ਜੀ ਨੇ ਕਿਹਾ ਸੀ 84 ਦੇ ਰੋਸ਼ ਦੇ ਬਾਅਦ ਕਿ ਵੀ ਜਦੋਂ ਵੱਡਾ ਪੇੜ ਗਿਰਦਾ ਤੇ ਧਰਤੀ ਕੰਬਦੀ ਹੈ, ਉਸ ਰਾਜੀਵ ਗਾਂਧੀ ਦੇ ਸਮਰਥਨ ਦੇ ਵਿੱਚ ਅਲਕਾ ਲਾਂਬਾ ਇਹ ਟਵੀਟ ਕਰਦੀ ਹੈ ਤੇ ਸਿਸੋਦੀਆ ਇਹ ਕਹਿੰਦਾ ਹੈ ਕਿ ਕੋਈ ਕਾਰਵਾਈ ਕਿਸੇ ਦੇ ਖਿਲਾਫ਼ ਨਹੀਂ ਹੋਏਗੀ ਜਿਹੜੀ ਪਹਿਲਾਂ ਚਰਚਾ ਚੱਲ ਰਹੀ ਸੀ। ਫੂਲਕਾ ਜੀ ਉਦੋਂ ਚੁੱਪ ਕਿਉਂ ਰਹੇ, ਇਹਦੀ ਵੀ ਕੋਈ ਵਜ੍ਹਾ ਹੋਣੀ ਹੈ? ਜਦੋਂ ਉਦੋਂ ਚੁੱਪ ਰਹਿ ਗਏ ਤਾਂ ਚੁੱਪ ਹੋ ਰਹਿਣਾ ਤਾਂ ਵੱਡੀ ਗੱਲ ਹੈ ਨਹੀਂ। ਇੱਕ ਛੋਟਾ ਜਿਹਾ ਸੰਕੇਤ ਹੋ ਸਕਦਾ, ਫਟਾਫਟ ਹਾਂ, ਫੂਲਕਾ ਜੀ ਹੋ ਸਕਦਾ ਛੇਤੀ ਉਹਨੂੰ ਠੀਕ ਕਰ ਲੈਣ। ਇੱਕ ਲਿਸਟ ਹੈ, ਲਿਸਟ ਆਫ ਪੈਨਲ ਕੌਂਸਲਸ ਆਫ GNCTD ਅਪੁਆਇੰਟਡ ਬਾਈ ਲਾਅ ਡਿਪਾਰਟਮੈਂਟ, ਇਹਦੇ ਵਿੱਚ ਪੇਜ 41 ਨੰਬਰ ਦੇ ਪ੍ਰਭ ਸਹਾਇਕ ਔਰ ਇਹ ਉਹਨਾਂ ਦੀ ਬੇਟੀ ਦੱਸੀ ਜਾ ਰਹੀ ਹੈ, ਜੇ ਹਲੇ ਵੀ ਉਹਨਾਂ ਦੇ ਪੈਨਲ 'ਤੇ ਹੈ। ਹੋ ਸਕਦਾ ਫੂਲਕਾ ਜੀ ਆਮ ਆਦਮੀ ਪਾਰਟੀ ਦੇ ਉਹਨੂੰ ਇਸ ਕਰਕੇ ਨਾ ਬੋਲ ਰਹੇ ਹੋਣ, ਪਰ ਉਮੀਦ ਕਰਦਾ ਮੈਂ, ਜਿਹੜੇ ਇੰਨੇ ਵੱਡੇ ਪਦ ਛੱਡ ਰਹੇ ਨੇ, ਇੰਨੀ ਵੱਡੀ ਗੱਲ ਕਰ ਰਹੇ ਨੇ, ਇਸ ਕਰਕੇ ਹੋ ਸਕਦਾ ਕੱਲ੍ਹ ਨੂੰ ਇਹ ਵੀ ਛੱਡ ਦੇਣ। ਬਟ ਇਸ ਤੋਂ ਜ਼ਿਆਦਾ ਵੱਡੀ ਗੱਲ ਹੈ ਕਿ ਇੰਨੇ ਸਾਰਾ ਕੁਛ ਹੋਣ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਕਾਂਗਰਸ ਨਾਲ ਹੱਥ ਮਿਲਾਉਣ ਨੂੰ ਫਿਰਦੀ ਹੈ, ਤੇ ਹੱਥ ਮਿਲਾਉਣ ਦੇ ਸਬੂਤ ਦੇਖੋ। ਹਜੇ ਵੀ ਤੁਹਾਨੂੰ ਉਮੀਦ ਹੈ ਸਰ? ਉਮੀਦ ਹੱਥ ਮਿਲਾਉਣ ਦੀ ਉਮੀਦ ਨਹੀਂ, ਉਮੀਦ ਜ਼ਿਆਦਾ ਹੈ। ਸਪੀਕਰ ਨੇ ਕਿਹਾ ਅਗਲੇ ਦਿਨ, ਇੰਡੀਅਨ ਐਕਸਪ੍ਰੈਸ 'ਚ ਛਪਿਆ,
ਕਿ ਅਜੇ ਮਾਕਾ ਨੇ ਇਸ ਕੰਟਰੋਵਰਸੀ ਨੂੰ ਵਧਾ ਰਿਹਾ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਵਿੱਚ ਅਲਾਈਅੰਸ ਅਜੇ ਮਾਕਾ ਤੇ ਐਚਐਸ ਫੁਲਕਾ ਦੇ ਅਸਤੀਫੇ ਦਾ ਕੋਈ ਕਨੈਕਸ਼ਨ ਹੈਗਾ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਅਲਾਈਅੰਸ ਦਾ ਕੋਈ ਕਨੈਕਸ਼ਨ ਹੈ ਐਸਾ ਕਰਕੇ ਸਾਰਾ ਹੀ ਹੈ ਅਜੇ ਮਾਕਾ ਨਹੀਂ ਚਾਹੁੰਦਾ ਉਹਦਾ ਵੀ ਅਸਤੀਫਾ ਹੋ ਗਿਆ ਠੀਕ ਹੈ ਇਹਦਾ ਵੀ ਹੋ ਗਿਆ ਹਰਦੀਪ ਸਿੰਘ ਇੰਗਰਾ ਬਿਲਕੁਲ ਕੋਸ਼ਿਸ਼ ਹੋ ਰਹੀ ਹੈ ਸਪੀਕਰ ਨੇ ਕਿਹਾ ਕੋਸ਼ਿਸ਼ ਹੋ ਰਹੀ ਹੈ ਹਰਦੀਪ ਸਿੰਘ ਇੰਗਰਾ ਤੇ ਅਜੇ ਮਾਕਾ ਨਹੀਂ ਚਾਹੁੰਦਾ ਹਰਦੀਪ ਸਿੰਘ ਇੰਗਰਾ ਹਰਦੀਪ ਸਿੰਘ ਸਪੀਕਰ ਜਿਹੜਾ ਸਪੀਕਰ ਹੁੰਦਾ ਕਾਂਗਰਸ ਆਮ ਆਦਮੀ ਪਾਰਟੀ ਨਾਲ ਕਾਂਗਰਸ ਆਮ ਆਦਮੀ ਪਾਰਟੀ ਨਾਲ ਹੱਥ ਮਿਲਾ ਰਹੀ ਹੈ ਹਰਦੀਪ ਸਿੰਘ ਕਿੰਗਰਾ ਲਗਾਤਾਰ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦੇ ਰਹੇ ਜਦੋਂ ਆਮ ਆਦਮੀ ਪਾਰਟੀ ਛੱਡਿਆ ਸੀ ਕਿ ਅਗਲਾ ਅਸਤੀਫਾ ਐਚਐਸ ਕਿੰਗਰਾ ਜਾਂ ਐਚਐਸ ਕਿੰਗਰਾ ਜਾਂ ਹੋਰ ਤੁਹਾਡੇ ਵਰਗੇ ਅਹੁਦੇਦਾਰਾਂ ਦਾ ਵੀ ਹੋਵੇਗਾ ਮੈਂ ਕਨੀ ਜੀ ਸਵਾਲ ਵੀ ਨਾਲ ਲੈ ਫੁਲਕਾ ਜੀ ਇਸ ਗੱਲ ਤੋਂ ਬਚਣ ਕਰਕੇ ਕਿ ਮੈਨੂੰ ਇਹ ਗੱਲ ਕੇਜਰੀਵਾਲ ਦੇ ਖਿਲਾਫ ਨਾ ਬੋਲਣੀ ਪਵੇ ਐਡਵਾਂਸ ਚ ਅਸਤੀਫਾ ਦੇ ਰਹੇ ਨੇ ਤੇ ਅੱਜ ਵੀ ਉਹ ਗੱਲ ਨਹੀਂ ਕਰ ਰਹੇ ਉਹਨਾਂ ਨੂੰ ਚਾਹੀਦਾ ਸੀ ਕਿ ਬਿਲਕੁਲ ਆਮ ਆਦਮੀ ਪਾਰਟੀ ਦੇ ਇਸ ਗੱਲ ਨੂੰ ਉਜਾਗਰ ਕਰਦੇ ਤੇ ਪੰਜਾਬ ਦੇ ਸਾਹਮਣੇ ਸੱਚ ਬੋਲਦੇ ਫਿਰ ਅੰਦੋਲਨ ਦੀ ਗੱਲ ਕਰਦੇ ਹਰਦੀਪ ਸਿੰਘ ਜਰਾ ਕੀ ਜਵਾਬ ਦੋਗੇ ਦੇਖੋ ਮੈਂ ਫੁਲਕਾ ਸਾਹਿਬ ਨੂੰ ਪਿਛਲੇ 15-20 ਸਾਲ ਤੋਂ ਜਾਣਦਾ ਚੰਗੀ ਤਰ੍ਹਾਂ ਜਾਣਦਾ ਬੜੇ ਭਾਵਕ ਇਨਸਾਨ ਨੇ ਬੜੇ ਕਮਿਟਡ ਨੇ ਬੜੇ ਭਾਵਕ ਇਨਸਾਨ ਨੇ ਤੁਸੀਂ ਵੇਖਿਆ ਹੋਣਾ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਐਂ ਬੋਲ ਰਹੇ ਸੀ ਜਿਵੇਂ 10,000 ਦੀ ਗੈਦਰਿੰਗ ਨੂੰ ਭਾਸ਼ਣ ਦੇ ਰਹੇ ਹੈ ਉੱਥੇ ਤਾਂ ਆਰਾਮ ਨਾਲ ਵੀ ਬੋਲਿਆ ਜਾ ਸਕਦਾ ਹੈ ਉੱਥੋਂ ਪਤਾ ਲੱਗਦਾ ਹੈ ਕਿ ਉਹ ਭਾਵਕ ਹੋ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਫਿਰ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਕਿ ਮੈਂ ਸੰਗਠਨ ਬਣਾਵਾਂਗਾ ਜਿਹੜਾ ਪੋਲੀਟੀਕਲ ਪਾਰਟੀਆਂ ਦੇ ਉਲਟ ਹੋਏਗਾ ਪੋਲੀਟੀਕਲ ਪਾਰਟੀਆਂ ਦੇ ਉਲਟ ਤਾਂ ਸੰਗਠਨ ਪੋਲੀਟੀਕਲੀ ਹੋ ਸਕਦਾ ਹੈ ਕੋਈ ਸੰਗਠਨ ਨਹੀਂ ਹੋ ਸਕਦਾ ਬਿਨਾਂ ਪੋਲੀਟਿਕਸ ਤੋਂ ਜੇ ਤੁਸੀਂ ਪੋਲੀਟਿਕਸ ਕਰਨੀ ਹੈ ਤਾਂ ਉਹਦੇ 'ਚ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਕੋਈ ਸੰਗਠਨ ਬਣਾਵਾਂਗਾ ਅਤੇ ਉਹ ਪੋਲੀਟਿਕਸ ਜਿਹੜੀ ਆ ਉਹ ਕਰਾਂਗੇ ਠੀਕ ਹੈ ਤੀਜੀ ਗੱਲ ਜਿਹੜੀ ਹੈ ਫੁਲਕਾ ਸਾਹਿਬ ਨੇ ਕਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਪ੍ਰਤੀ ਐਂ ਕਰੂੰਗਾ ਮੈਂ ਠੀਕ ਹੈ ਨਸ਼ਿਆਂ ਦੇ ਪ੍ਰਤੀ ਜਿਹੜਾ ਹੈ ਉਹ ਪੰਜਾਬ ਦੇ ਸਮਾਜ ਨੂੰ ਜਿਹੜੀ ਹੈ ਉਹ ਕੁਣ ਲੱਗਿਆ ਹੋਇਆ ਮੈਂ ਤੁਹਾਨੂੰ ਦੋ ਗੱਲਾਂ ਦੱਸਦਾ ਮੇਰੇ ਕੋਲ ਪੱਤਰਕਾਰ ਵੀ ਬੈਠੇ ਨੇ ਸੀਨੀਅਰ ਬੰਦੇ ਬੈਠੇ ਨੇ ਮੈਂ ਇਹੋ ਜਿਹੇ ਸ਼ਖਸ ਨੂੰ ਜਾਣਦਾ ਇਹੋ ਜਿਹੇ ਸ਼ਖਸਾਂ ਦੇ ਬਾਰੇ ਜਾਣਦਾ ਜਿਹੜੇ ਪੰਜਾਬ ਸੂਬੇ ਦੇ ਜਿਹੜੇ ਪੰਜਾਬ ਲੈਟ ਮੀ ਸ਼ਟ ਇਟ ਆਫ ਸੋ ਜਿਹੜੇ ਇਸ ਸੂਬੇ ਦੇ ਪ੍ਰਮੁੱਖ ਸਕੱਤਰ ਰਹੇ ਨੇ ਅਤੇ ਦਫ਼ਤਰ 'ਚ ਬਹਿ ਕੇ ਸ਼ਰਾਬ ਪੀਂਦੇ ਰਹੇ ਨੇ ਇਸੇ ਸੂਬੇ ਦੇ ਡਾਇਰੈਕਟਰ ਜਨਰਲ ਪੁਲਿਸ ਰਹੇ ਨੇ ਦਫ਼ਤਰ 'ਚ ਬੈਠ ਕੇ ਸ਼ਰਾਬ ਪੀਂਦੇ ਰਹੇ ਨੇ ਕਿਸੇ ਨੇ ਇੱਕ ਅੱਖਰ ਨਹੀਂ ਲਿਖਿਆ ਉਹਨਾਂ ਬਾਰੇ ਕਿਹੜੇ ਨਸ਼ਾ ਛਡਾਉਣ ਦੀ ਗੱਲ ਕਰਦੇ ਹੋ ਤੁਸੀਂ ਬੜਾ ਸਿੱਧਾ ਮੈਂ ਇਸ ਤਰ੍ਹਾਂ ਦੇ ਸ਼ਖਸਾਂ ਨੂੰ ਜਾਣਦਾ ਆਪਣੀ ਪਾਰਟੀ ਦਾ ਕੋਈ ਗੜਜਟ ਹੋ ਰਿਹਾ ਇਸ ਦੀ ਵਜ੍ਹਾ ਕਰਕੇ ਫੁਲਕਾ ਸਾਹਿਬ ਨੇ ਅਸਤੀਫਾ ਤਾਂ ਨਹੀਂ ਦਿੱਤਾ ਦੇਖੋ ਫੁਲਕਾ ਸਾਹਿਬ ਮੈਂ ਤੁਹਾਨੂੰ ਕਿਹਾ ਉਹ ਭਾਵਕ ਨੇ ਫੁਲਕਾ ਸਾਹਿਬ ਨੇ ਆਪਦੀ ਪਲਾਨ ਜਿਹੜੀ ਹੈ ਪਹਿਲਾਂ ਘੜੀ ਹੋਈ ਸੀ ਉਹਨਾਂ ਨੂੰ ਪਤਾ ਸੀ ਜੇ ਮੈਂ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇਵਾਂਗਾ ਤਾਂ ਮੈਨੂੰ ਐਮਐਲਏਸ਼ਿਪ ਆਟੋਮੈਟਿਕਲੀ ਖਾਰਜ ਹੋ ਜਾਏਗੀ ਸੋ ਉਹਨਾਂ ਨੇ ਦੋ ਵਾਰੀ ਹੀਰੋ ਬਣਨ ਦੇ ਵਾਸਤੇ ਪਹਿਲਾਂ ਐਮਐਲਏਸ਼ਿਪ ਤੋਂ ਅਸਤੀਫਾ ਦਿੱਤਾ ਜਿਹੜਾ ਸਿੱਖ ਬੜੇ ਅਦਬ ਨਾਲ ਰਹਿੰਦੇ ਨੇ ਸਾਥੋਂ ਭੁਲੇਖੇ ਚ ਵੀ ਫੁਲਕਾ ਸਾਹਿਬ ਹੀ ਕਿਹਾ ਜਾਂਦਾ ਮਿਸਟਰ ਫੁਲਕਾ ਘੱਟ ਹੀ ਨਿਕਲਦਾ ਸਾਡੇ ਦਿਮਾਗ ਠੀਕ ਹੈ ਮੇਰੇ ਨਾਲ ਉਮਰ ਚ ਵੀ ਛੋਟੇ ਨੇ ਇੱਕ ਵਾਰੀ ਮੈਂ ਕਿਹਾ ਵੀ ਸੀ ਉਹਨਾਂ ਨੂੰ ਕਿ ਤੁਸੀਂ ਮੇਰੇ ਨਾਲ ਉਮਰ ਚ ਵੀ ਛੋਟੇ ਹੋ ਪਰ ਤੁਸੀਂ ਮੈਨੂੰ ਉਹ ਕਰਕੇ ਬੋਲਦੇ ਹੋ ਤੇ ਮੈਂ ਤੁਹਾਨੂੰ ਜੀ ਕਰਕੇ ਬੋਲਦਾ ਉਹਨਾਂ ਦਾ ਇੰਨਾ ਅਦਬ ਤੇ ਸਤਿਕਾਰ ਹੁੰਦਾ ਹੈਗਾ ਸਿੱਖਾਂ ਦੇ ਵਿੱਚ ਪਰ ਇੰਨਾ ਭਾਵਕ ਹੋ ਕੇ ਨਾ ਕੋਈ ਸੰਸਥਾ ਚੱਲ ਸਕਦੀ ਹੈ ਤੇ ਨਾ ਹੀ ਇੰਨਾ ਭਾਵਕ ਹੋ ਕੇ ਕੋਈ ਸਿਆਸੀ ਜਥੇਬੰਦੀ ਚੱਲ ਸਕਦੀ ਠੀਕ ਹੈ ਇਹਨਾਂ ਵਾਸਤੇ ਰੈਸ਼ਨੈਲਿਟੀ ਲਿਆਉਣੀ ਪੈਂਦੀ ਹੈ ਜੇ ਰੈਸ਼ਨਲ ਥਿੰਕਰ ਨਹੀਂ ਹੈਗਾ ਤਾਂ ਬੰਦਾ ਡਿਲੀਵਰੀ ਨਹੀਂ ਕਰ ਸਕਦਾ ਹਾਂ ਜਾਨ ਦੇ ਸਕਦਾ ਪਰ ਡਿਲੀਵਰੀ ਨਹੀਂ ਕਰ ਸਕਦਾ ਸਮਾਜ ਦੇ ਵਿੱਚ ਸਮਾਜ ਦੇ ਵਿੱਚ ਡਿਲੀਵਰੀ ਕਰਨ ਵਾਸਤੇ ਰੈਸ਼ਨੈਲਿਟੀ ਹੋਣੀ ਚਾਹੀਦੀ ਬੜੇ ਡਿਪਲੋਮੈਟਿਕ ਜਵਾਬ ਦਿੰਦੇ ਪਏ ਤੁਸੀਂ ਮੈਨੂੰ ਲੱਗਦਾ ਦਿੱਲੀ ਵਾਲਿਆਂ ਤੋਂ ਤਾਂ ਨਹੀਂ ਕਹਿੰਦਾ ਕਿਤੇ ਧਿਆਨ ਨਾਲ ਬੋਲਣਾ ਹੁਣ ਢਿੱਲੋ ਸਾਹਿਬ ਸਵਾਲ ਬੜਾ ਮਹੱਤਵਪੂਰਨ ਹੈਗਾ ਤੁਹਾਡੇ ਲਈ ਸਵਾਲ ਇਹ ਹੈਗਾ ਕਿ ਜਦੋਂ ਐਸਜੀਪੀਸੀ ਦੇ ਵਿੱਚ ਉਹ ਕਹਿੰਦੇ ਉਹ ਸਿਆਸੀ ਮੁਕਤੀ ਦਵਾਨੀ ਹੈਗੀ ਆ ਕਿ ਗੁਰਦੁਆਰਾ ਸੁਧਾਰ ਲਿਆ ਜੇ ਮੈਂ ਗਲਤ ਹੋਵਾਂ ਮੈਨੂੰ ਕਰੈਕਟ ਕਰ ਦਿਓ ਗੁਰਦੁਆਰਾ ਸੁਧਾਰ ਲਿਆ ਤਕਰੀਬਨ ਮੇਰਾ ਖਿਆਲ 99 ਸਾਲ ਪਹਿਲਾਂ ਸ਼ੁਰੂ ਹੋਈ ਸੀਗੀ ਕਿ ਉਸ ਲਹਿਰ ਵੱਲ ਦੁਬਾਰਾ ਤਾਂ ਨਹੀਂ ਅੱਗੇ ਵਧਣ ਦੀ ਕੋਸ਼ਿਸ਼ ਹੈਗੀ ਦੇਖੋ ਮੇਰੀ ਸਮਝ ਦੇ ਮੁਤਾਬਕ ਨਾ ਅੰਨਾ ਹਜ਼ਾਰੇ ਨੂੰ ਸਮਝ ਸੀ ਕਿ ਪੋਲੀਟੀਕਲ ਰਿਫੋਰਮ ਜਾਂ ਸੋਸ਼ਲ ਰਿਫੋਰਮ ਕੀ ਚੀਜ਼ ਹੁੰਦੀ ਹੈ ਮੈਂ ਬੜੇ ਹੰਬਲੀ ਇਹ ਗੱਲ ਕਹਿ ਰਿਹਾ ਫੁਲਕਾ ਸਾਹਿਬ ਨੂੰ ਵੀ ਇਸ ਗੱਲ ਦੀ ਸਮਝ ਨਹੀਂ ਬਹੁਤੀ ਜਿਹੜਾ ਸੋਸ਼ਲ ਰਿਫੋਰਮ ਹੁੰਦਾ ਦੈਟ ਟੇਕਸ ਏਜਿਸ ਐਂਡ ਏਜਿਸ ਐਂਡ ਏਜਿਸ ਬਹੁਤ ਦੇਰ ਤੋਂ ਕਈ ਸਦੀਆਂ ਤੋਂ ਲੜਾਈ ਲੜੀ ਜਾ ਰਹੀ ਹੈ ਵੀ ਸਤੀ ਦੀ ਰਸਮ ਪ੍ਰੈਕਟਿਸ ਖਤਮ ਹੋ ਜਾਵੇ ਕਾਨੂੰਨ ਵੀ ਉਸ ਦੇ ਖਿਲਾਫ਼ ਹੈ ਲੇਕਿਨ ਹਾਲੇ ਤੱਕ ਚੱਲਦੀ ਹੈ ਡੌਰੀ ਦੇ ਖਿਲਾਫ਼ ਕਾਨੂੰਨ ਹੈ ਇੱਥੇ ਵਕੀਲ ਸਾਹਿਬਾਨ ਬੈਠੇ ਆ ਦੱਸ ਦੇਣਗੇ ਲੇਕਿਨ ਡੌਰੀ ਵੱਧਦੀ ਜਾ ਰਹੀ ਹੈ ਬਲਕਿ ਕਾਸਟ ਇੰਸਟੀਟਿਊਸ਼ਨ ਦੇ ਖਿਲਾਫ਼ ਬੜੀ ਵੱਡੀਆਂ ਕੰਜਕਚਰਸ ਹੈਗੇ ਆ ਤੁਹਾਡੇ ਕੰਸਟੀਟਿਊਸ਼ਨ ਦੇ ਵਿੱਚ ਕਾਸਟ ਇੰਸਟੀਟਿਊਸ਼ਨ ਦੀ ਪਕੜ ਡੇ ਬਾਈ ਡੇ ਵੱਧਦੀ ਜਾ ਰਹੀ ਹੈ ਸੋਸ਼ਲ ਰਿਫੋਰਮ ਸੋਸ਼ਲ ਚੇਂਜ ਟੇਕਸ ਏ ਲੋਟ ਆਫ ਟਾਈਮ
एंड ए वेरी इनसाइसिव माइंड कमिटेड परसन जिस तरह गुरु नानक सी या बड़े बड़े इस किस्म के बड़े आदमी हो या पैगंबर हो या उन्होंने सोशल रिफॉर्म किया पर दैट टुक सेंचुरीज एंड सेंचुरीज फूलका साहब जो इस किस्म का ड्रीम लेंदे भी मैं ए कर दूंगा मैनू नहीं लगता भी वह पॉसीबल है ही इज़ टॉकिंग ऑफ इम्पॉसीबल इन द टर्म्स ऑफ पॉसीबिलिटी दूसरी इंपॉर्टेंट चीज़ है वो कहिंदे है ना जी पोलीटिकल चीज़ तो मैं इसनों रिमूव करना सिखां दी तां पॉलिटिक्स ते जिहड़ी रिलीजन आ दे आर वन इक्को ही सिद्धांत है इक्को ही सिद्धांत दे विच सारी चीज़ रलगड़ हैगी आ कोई चीज़ नूं सेपरेट इक पार्टी दा कब्जा इक पार्टी दा नहीं है कब्जा इक फैमिली दा कब्जा ट्राई टू करैक्ट ही शुड करैक्ट हिमसैल्फ पार्टी जे जेन्युइन होवे किसे नूं कोई इतराज नहीं पर एक परिवार का उस दे उत्ते सारी पार्टी दे उत्ते कब्जा और उसे परिवार का श्रोमणी गुरुद्वारा सुधार लिया की जरूरत हैगी दोबारा कौम नूं एब्सोल्यूटली एब्सोल्यूटली इट इज नीडिड इट कैन नॉट बी इनिशिएटेड बाय वन इंडिविजुअल लेट मी बी वेरी क्लीयर इट नीड्स ए मैसिव सपोर्ट एट द मास लैवल मास अपसर्ज की जरूरत होंगी है सोशल रिफॉर्म के लिए एक इंडिविजुअल तो बेचारा की कर सकता वो तो कह ही सकता बोल ही सकता ठीक है तो इस करके वापस आऊंगा थोड़े को नरेंद्र सिंह आकड़ी तुहाडा सवाल लेना फिर मैं ब्रेक लेनी नरेंद्र सिंह आकड़ी श्रोमणी कमेटी ने फूलका साहब को सम्मानित करना तो हुण फूलका साहब के इस स्टैप के नाल फूलका साहब ने जो किया अकाली दल की जां श्रोमणी कमेटी की कोई लाइन फूलका साहब के मामले चेंज तो नहीं हो जा रही नहीं देखो जिथों तक तलक उन्होंने सम्मान करने की गल है उन्होंने बहुत लम्मा समा जिहड़ा स्ट्रगलमई तरीके दे नाल केस लड़िया है 1984 समूहिक कतलेआम दे और उस बहुत बड़ा मगरमच्छ जिहड़ा सज्जन कुमार है उन्होंने सज़ा हुई है इस करके श्रोमणी गुरद्वारा प्रबंधक कमेटी ने कहा कि उन्होंने सेवावान करके उन्होंने सम्मान किया जाना है चलो ठीक है तुहाडा जवाब आ गया मेरा अगला सवाल है मेरा अगला सवाल यह है जो फूलका साहब यह कहें कि श्रोमणी कमेटी के जरा सियासी मुक्ति दवानी हैगी है उसके लिए वो श्रोमणी कमेटी के चोणों में भी कुदन जा रही है फिर फूलका साहब के खिलाफ अकाली दल प्रचार कर सकेगा नहीं श्रोमणी अकाली दल को कोई किंतु नहीं वो जी सद के लड़न चोणा सानू की इतराज़ है जी उन्होंने उन्होंने अपनी वक्री सोच है लेकिन एक गल सामने जो दिख रही है जो आने वाले समय च प्रतक होएगी जिवें राजीव गुदारा जी ने कहा है कि एक बंदा अस्तीफा दिंदा किसी इंस्टीट्यूशन तो किसी विधानसभा तो किसी संस्था तो वो तीन बार अस्तीफे नहीं दे सकता बार बार अस्तीफे देने का कारण मतलब अपने आप को तुम इस तरह प्रोजेक्ट कर रहे हो लोगों के विच कि तुहाडे तो वधिया ते काबिल बंदा कोई है नहीं गा दूजी गल विधानसभा हलका दाखे दे उन्हां वोटरां दा की कसूर है जिन्होंने बड़े तहलम दे नाल बड़े सत्कार दे नाल इस इंसान नूं वोटां पा के जिताया सी ते की जवाब देंगे दूजी गल बार कौंसल ऑफ इंडिया दे विच जाके ये प्रैक्टिस करदे आ ते जदों विधानसभा दे विरोधी अपोजिशन लीडर बने इन्हों अस्तीफा छड़ना पिया ये हर स्टैप दे उत्ते राजनीति खुद करी जाने ते जदों अड़ जाने आ फिर पिछे बैक चले जाने मेरे कहण तो भाव है कि श्रोमणी अकाली दल नूं कोई इतराज़ नहीं वो चोणां लड़न जी सद के सानूं की इतराज़ है जी हर बंदा निरपक्ष है कि जिथों तक तलक साह गुरदास सिंह ढिल्लों जी ते होर सज्जणा ने कहा है जां फुलका साहब ने कहा कि एक परिवार का कब्जा श्रोमणी गुरद्वारा प्रबंधक कमेटी दे उन्हों सिरों तो इनकार करता श्रोमणी अकाली दल श्रोमणी गुरद्वारा प्रबंधक कमेटी इलेक्टेड बॉडी है लोगों की नुमाइंदा जमात है लोग वोटां पाउंदे ते मैंबर जितदे है चलो मैं एक होर छोटा ब्रेक लैणा ब्रेक तो वापस आवांगे वापस आके होर सवाल होणगे जरूर क्योंकि फूलका साहब के नाल जुड़े हुए सवाल कई है क्योंकि गांह जाके कुछ बदल जाना है जे फूलका साहब ने सिर्फ इस करके अस्तीफा दिता कि कांग्रेस से आपका गठजोड़ हो जा रहा जे हो गया फिर अकाली दल की स्थिति की होगी अकाली दल फिर सम्मान कर पाएगा फूलका साहब का सवाल बहुत महत्वपूर्ण ब्रेक तो वापस आ रहे हैं सवाल असं एको पुछ रहे हैं इस सवाल से दोबारा असं वापस आए हैं तलोचन सिंह जी जो इस पैनल के गल कही जा रही है एक पत्रकार की महसूस होंगे जो इस पैनल के सियासी लोग यह गल कह कि कांग्रेस से आम आदमी पार्टी का गठजोड़ हो जा रहा इस करके फूलका साहब ने पहला अस्तीफा दे दिता दूजा सवाल जो मैं छड़ के गया जे इस वजह करके अस्तीफा दिता तो उदो अकाली दल की स्थिति की होगी देखो मैं कहना ये तो बहुत छोटी गल आप कर रहे हैं भी गठजोड़ हो रहा है तो उन्होंने अस्तीफा दिता फूलका साहब की स्टेटमेंट बहुत क्लीयर है वो सिर्फ इस करके नहीं आम आदमी पार्टी छड रहे उन्होंने तो साफ ही कह दिता भी जिहड़ी मूवमेंट करके पार्टी बनाई सी वो सियासत जो सियासी रूप लिया वो मूवमेंट का धुरा ही खत्म हो गया तो मैं बाहर जा रहा सो ये तो बड़ी छोटी जी गल है ये आप क्या सारिया लाई जाइए ये पत्रकार लाते हैं वैसे पर मैं लगता जो सियासी लीडर जारी ये गल कर रहे हैं
ਦੇਖੋ ਆਮ ਆਦਮੀ ਪਾਰਟੀ ਜਿਹੜੀ ਹੈ ਫੁਲਕਾ ਸਾਹਿਬ ਕਾਫੀ ਚਿਰ ਤੋਂ ਨਿਰਾਸ਼ ਸੀ। ਜਦੋਂ ਮੈਨੂੰ ਯਾਦ ਹੈ ਮੈਂ ਬਹੁਤ ਨੇੜਿਓਂ ਕਵਰ ਕੀਤਾ ਇਸ ਪਾਰਟੀ ਨੂੰ, ਜਦੋਂ ਸੁੱਚਾ ਸਿੰਘ ਛੋਟੇਪੁਰ ਨੂੰ ਕਿਸੇ ਹੋਰ ਕਾਰਨ ਕਰਕੇ ਪੈਸਿਆਂ ਦਾ ਦੋਸ਼ ਲਾ ਕੇ ਪਾਰਟੀ 'ਚੋਂ ਕੱਢਿਆ ਸੀ, ਬਦਨਾਮ ਕੀਤਾ ਸੀ। ਉਦੋਂ ਇੱਕ ਚਰਚਾ ਚੱਲੀ ਸੀ ਵੀ ਐੱਚ ਐੱਸ ਫੁਲਕਾ ਜਿਹੜਾ ਉਹੀ ਪ੍ਰਕਾਸ਼ ਸਿੰਘ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਸਵਾਲ ਕਰਨ ਵਾਲੀ ਇੱਕ ਸ਼ਖਸੀਅਤ ਹੈ ਪੰਜਾਬ 'ਚ, ਪ੍ਰਧਾਨ ਉਹਨੂੰ ਬਣਾਉਣਾ ਚਾਹੀਦਾ। ਪਰ ਉਦੋਂ ਵੀ ਪਾਰਟੀ ਨੇ ਨਹੀਂ ਸੀ ਬਣਾਇਆ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਇਹੋ ਜਿਹੀ ਸ਼ਖਸੀਅਤ ਜੇ ਪ੍ਰਧਾਨ ਬਣ ਗਈ ਤਾਂ ਸਾਡਾ ਕੱਦ ਬੋਣਾ ਹੋ ਜੂਗਾ। ਗੁਰਪ੍ਰੀਤ ਘੁੱਗੀ ਨੂੰ ਬਣਾ ਦਿੱਤਾ ਸੀ। ਸੋ ਇਹ ਗੱਲਾਂ ਉਦੋਂ ਵੀ ਚੱਲਦੀਆਂ ਸੀ, ਉਦੋਂ ਤਾਂ ਨਿਰਾਸ਼ ਸੀ। ਸੋ ਜਿਵੇਂ ਕਿੰਗਰਾ ਸਾਹਿਬ ਨੇ ਕਿਹਾ ਉਹ ਭਾਵਕ ਸ਼ਖਸੀਅਤ ਹੈ। ਹੁਣ ਆਪਾਂ ਮੈਨੂੰ ਮੈਂ ਤਾਂ ਇਹ ਗੱਲ ਕਹਿੰਦਾ ਭਾਵਕ ਨੂੰ ਆਪਾਂ ਕਮਜ਼ੋਰ ਕਿਉਂ ਕਹਿ ਰਹੇ ਹਾਂ? ਮੈਂ ਕਹਿੰਦਾ ਸ਼ੁਕਰ ਹੈ ਜੇ ਕਦੇ ਸਿਆਸਤ ਵਿੱਚ ਜਿਹੜੇ ਲੀਡਰ ਨੇ ਜਿਹਨਾਂ ਨੂੰ ਆਪਾਂ ਢੀਠ ਕਹਿੰਦੇ ਹਾਂ, ਜਿਹੜੇ ਟਸ ਤੋਂ ਮਸ ਨਹੀਂ ਹੁੰਦੇ, ਉਹਨਾਂ ਦਾ ਇੱਕੋ ਮਿਸ਼ਨ ਹੁੰਦਾ ਵੀ ਕਿਹੜੇ ਢੰਗ ਨਾਲ ਪਾਰਟੀ ਮੈਂ ਚੋਣ ਜਿੱਤਾਂ। ਜੇ ਭਾਵਨਾ ਆ ਗਈ ਤਾਂ ਚੰਗੀ ਗੱਲ, ਜੇ ਬੰਦਾ ਆਪਣੀ ਭਾਵਨਾ ਭਾਵਕ ਹੋ ਕੇ ਕੋਈ ਫੈਸਲਾ ਕਰਦਾ ਚੰਗੀ ਗੱਲ। ਮੈਨੂੰ ਲੱਗਦਾ ਇਹ ਭਾਵਨਾ ਪੰਜਾਬ ਲਈ ਚੰਗੀ ਹੋ ਸਕਦੀ ਹੈ, ਪੰਜਾਬ ਲਈ ਚੰਗੀ ਹੋ ਸਕਦੀ ਹੈ। ਜਸੇ ਸਿੰਘ, ਪੰਜਾਬ ਦੀ ਇਹ ਭਾਵਨਾ ਚੰਗੀ ਹੈ, ਆਮ ਆਦਮੀ ਪਾਰਟੀ ਲਈ ਚੰਗੀ ਤਾਂ ਨਹੀਂ ਹੈਗੀ? ਇਹ ਤਾਂ ਕਲੀਅਰ ਹੈ। ਨਹੀਂ ਨਹੀਂ, ਆਮ ਆਦਮੀ ਪਾਰਟੀ ਜਿਵੇਂ ਮੈਂ ਇੱਕ ਗੱਲ ਨਾਲ ਮੈਂ ਸਹਿਮਤ ਨਹੀਂ ਹੈਗਾ ਤਰਲੋਚਨ ਜੀ ਦੀ ਕਿ ਵੀ ਉਹਨਾਂ ਨੂੰ ਕੋਈ ਨਾਰਾਜ਼ਗੀ ਸੀਗੀ ਪਾਰਟੀ ਨਾਲ ਜਾਂ ਕੁਛ। ਠੀਕ ਹੈ, ਥੋੜ੍ਹੀ ਬਹੁਤ ਨਾਰਾਜ਼ਗੀ ਹੋ ਸਕਦੀ ਹੈ, ਬਟ ਇੱਕ ਪਾਸੇ ਜਿਵੇਂ ਫੁਲਕਾ ਸਾਹਿਬ ਨੇ ਇੱਕ ਬੜੀ ਗੱਲ ਕਲੀਅਰ ਕੀਤੀ ਕਿ ਉਹ ਕਿਸੇ ਅਹੁਦੇ ਦੇ ਪਿੱਛੇ ਨਹੀਂ ਭੱਜ ਰਹੇ, ਅਤੇ ਦੂਜੇ ਪਾਸੇ ਜੇ ਕਨਵੀਨਰਸ਼ਿਪ ਉਹਨਾਂ ਨੂੰ ਨਹੀਂ ਮਿਲੀ ਤਾਂ ਉਹ ਉਸ ਗੱਲ ਤੋਂ ਨਾਰਾਜ਼ ਨੇ, ਉਹ ਫਿਰ ਉਹਨਾਂ ਦੀ ਜਿਹੜੀ ਗੱਲ ਹੈ ਸਟੇਟਮੈਂਟ ਉਹ ਕੰਟਰਡਿਕਟਰੀ ਹੋ ਜਾਂਦੀ ਹੈ। ਸੋ ਮੈਨੂੰ ਮੈਂ ਸਵਾਲ ਦੂਜਾ ਕਰ ਦਿੰਦਾ, ਤੁਸੀਂ ਇਹਨਾਂ ਨਾਲ ਨਹੀਂ ਸਹਿਮਤ ਰਹੇ, ਮੈਂ ਸਵਾਲ ਦੂਜਾ ਕਰ ਦਿੰਦਾ। ਆਮ ਆਦਮੀ ਪਾਰਟੀ ਨਾਲ ਨਾਰਾਜ਼ ਨਹੀਂ ਹੈਗੇ, ਤੁਸੀਂ ਇਹ ਗੱਲ ਕਹਿ ਰਹੇ ਹੋ? ਪੂਰੀ ਸਪੋਰਟ ਕਰਨੀ ਹੈ ਜੋ ਵੀ ਇਨੀਸ਼ੀਏਟਿਵ ਲੈ ਰਹੇ ਹੈ, ਜੋ ਵੀ ਇਨੀਸ਼ੀਏਟਿਵ। ਠੀਕ ਹੈ, ਤੇ ਬਟ ਇਹ ਹੈ ਕਿ ਜਿਹੜੀ ਪਾਰਟੀ ਵੱਲੋਂ ਪਹਿਲਾਂ ਵੀ ਇਹਨੂੰ ਰਿਕੁਐਸਟ ਕੀਤੀ ਗਈ, ਮੈਂ ਵੀ ਪਰਸਨਲ ਤੌਰ ਤੇ ਉਹਨਾਂ ਨੂੰ ਜਾਣਦਾ, 34 ਸਾਲ ਕੋਈ ਨੀ ਇੱਕ ਖਰਾਬ ਮੀਨਸ ਉਹਨਾਂ ਨੇ ਆਪਣੇ 34 ਸਾਲ ਲਗਾਤਾਰ ਮਿਹਨਤ ਕਰਕੇ ਇੱਕ ਟਾਰਗੇਟ ਨੂੰ ਅਚੀਵ ਕਰਨ ਤੇ ਲਗਾਤੇ। ਠੀਕ ਹੈ, ਹਾਂ, ਸੋ ਆਈ ਐਡਮਾਇਰ ਹਿਮ ਫੋਰ ਦੈਟ। ਤੇ ਪਾਰਟੀ ਵੱਲੋਂ ਅਸੀਂ ਫਿਰ ਵੀ ਉਹਨਾਂ ਨੂੰ ਇੱਕੋ ਰਿਕੁਐਸਟ ਕੀਤੀ ਹੈ ਬਾਰ ਬਾਰ, ਐਂਡ ਅੱਗੇ ਵੀ ਕਰਦੇ ਰਹਾਂਗੇ ਕਿ ਜੋ ਕੰਮ ਕਰਨਾ ਚਾਹੁੰਦੇ, ਭਾਵੇਂ SGPC ਦਾ ਸੁਧਾਰ ਕਰਨਾ ਚਾਹੁੰਦੇ, ਭਾਵੇਂ ਐਜੂਕੇਸ਼ਨ ਕੁਛ ਵੀ ਨਸ਼ਾ ਦੂਰ ਕਰਨਾ ਚਾਹੁੰਦੇ, ਅਸੀਂ ਉਹਨਾਂ ਦੇ ਨਾਲ ਹਾਂ। ਪਰ ਐਜ਼ ਅ MLA ਵੀ ਕਰਨਗੇ ਤਾਂ ਅਸੀਂ ਉਸ ਚੀਜ਼ ਨੂੰ ਜ਼ਿਆਦਾ ਮਤਲਬ ਸਪੋਰਟ ਕਰਦੇ ਹਾਂ। ਹੁਣ MLA ਰਹਿ ਜਾਣਗੇ ਕਿਵੇਂ? ਪਾਰਟੀ ਛੱਡਤੀ, ਹੁਣ MLA ਰਹਿ ਜਾਣਗੇ ਉਹ? ਨਹੀਂ, MLA ਰਹਿਣਗੇ। ਜਵਾਬ ਸੁਣਨ ਦਾ ਦੋਨੋਂ ਚੀਜ਼ਾਂ ਵੱਖਰੀਆਂ। ਇੱਕ ਜੇ ਬੰਦਾ ਆਪਣੇ ਆਪ ਪਾਰਟੀ ਛੱਡ ਦੇ, ਸਾਰੇ ਅਹੁਦਿਆਂ ਤੋਂ ਛੱਡ ਦੇ, ਠੀਕ ਹੈ, ਤੇ ਉਹਦੀ ਆਟੋਮੈਟਿਕਲੀ ਡਿਸਕੁਆਲੀਫਿਕੇਸ਼ਨ ਨਹੀਂ ਹੁੰਦੀ। ਠੀਕ ਹੈ, ਅਨਲੈਸ ਪਾਰਟੀ ਐਪਲੀਕੇਸ਼ਨ ਦੇਵੇ ਕਿ ਵੀ ਇਹ ਸਾਡੀ ਪਾਰਟੀ ਦੀ ਮੈਂਬਰਸ਼ਿਪ ਛੱਡ ਚੁੱਕੇ, ਇਹਨੂੰ ਡਿਸਕੁਆਲੀਫਾਈ ਕੀਤਾ ਜਾਏ। ਪਾਰਟੀ ਨਹੀਂ ਦੇ ਰਹੀ ਹੈ? ਪਾਰਟੀ ਨਹੀਂ ਨਹੀਂ ਕੁਝ ਨਹੀਂ ਦੇ ਰਹੀ, ਪਾਰਟੀ ਨਹੀਂ ਦੇ ਰਹੀ, ਯਾਨੀ ਕਿ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀਗਾ ਸਰ ਜੀ ਪਲੀਜ਼ ਦੋ ਸਵਾਲ ਤੁਸੀਂ ਜਵਾਬ ਤਾਂ ਸੁਣ ਲਓ ਪੂਰਾ, ਮਾਦਾ ਤਾਂ ਬੋਲੋ ਸੁਣੋ। ਦੂਜੀ ਗੱਲ, ਜਿਹੜਾ ਉਹਨਾਂ ਨੇ ਪਹਿਲਾਂ ਅਸਤੀਫਾ ਦਿੱਤਾ ਸੀਗਾ ਉਹ ਅਸੀਂ ਸਪੋਰਟ ਕਰਦੇ ਕਿ ਉਹਨਾਂ ਨੇ ਬਿਲਕੁਲ ਜਿਹੜਾ ਦਿੱਤਾ ਸੀ ਉਹਨਾਂ ਨੇ ਕਾਰਨ ਦੱਸੇ ਸੀ ਕਿ ਕਾਂਗਰਸ ਅਕਾਲੀ ਦਲ ਦੇ ਜਿਹੜੇ ਨਸ਼ਾ ਜਿਹੜੇ ਅਸਲੀ ਸੌਦਾਗਰ ਨੇ ਉਹਨਾਂ ਨੂੰ ਪਿੱਛੇ ਕਰਨ ਨੂੰ ਉਹ ਨਾਕਾਮਯਾਬ ਹੋਏ ਤਾਂ ਉਹਨਾਂ ਨੇ ਐਮਐਲਏਸ਼ਿਪ ਤੋਂ ਰੈਜ਼ਿਗਨੇਸ਼ਨ ਦਿੱਤਾ। ਉਹ ਸੈਪਰੇਟ ਚੀਜ਼ ਹੈ, ਹੁਣ ਜਿਹੜਾ ਉਹਨਾਂ ਨੇ ਪਾਰਟੀ ਛੱਡੀ ਉਹ ਸੈਪਰੇਟ ਚੀਜ਼ ਹੈ। ਚਲੋ, ਆਟੋਮੈਟਿਕ ਡਿਸਕੁਆਲੀਫਿਕੇਸ਼ਨ ਸਾਡੇ ਦਰਸ਼ਕ ਸਮਝ ਗਏ ਹੋਣਗੇ, ਮੈਨੂੰ ਤਾਂ ਪਲਾਨ ਨਹੀਂ ਸਮਝਿਆ, ਪਰ ਸਾਡੇ ਦਰਸ਼ਕ ਨੂੰ ਇੱਕ ਮਿੰਟ ਕੀ ਨਹੀਂ ਸਮਝਿਆ, ਮੈਨੂੰ ਦੱਸ ਦਿਓ। ਮੈਨੂੰ ਨਹੀਂ ਸਮਝ, ਮੈਂ ਕਹਿ ਰਿਹਾ ਮੈਂ ਇਮਾਨਦਾਰ ਨਾਲ ਗੱਲ ਕਰ ਰਿਹਾ। ਸੁਣ, ਮੇਰੀ ਇਮਾਨਦਾਰੀ ਨੂੰ ਵੀ ਸਮਝੋ ਨਾ, ਮੇਰੀ ਇਮਾਨਦਾਰੀ ਇਹ ਹੈ ਕਿ ਮੈਨੂੰ ਸਮਝ ਨਹੀਂ ਆਈ ਤੁਹਾਡੀ ਗੱਲ। ਦੋ ਚੀਜ਼ਾਂ ਨੇ ਪਾਰਟੀ ਤੋਂ, ਜੇ ਤੁਸੀਂ ਵਿੱਚ ਟੋਕਣਾ ਬੰਦ ਕਰੋ, ਨਹੀਂ ਨਹੀਂ ਤੁਹਾਡੀ ਗੱਲ ਸਮਝ ਆ ਗਈ ਨਾ, ਦਰਸ਼ਕਾਂ ਨੂੰ ਸਮਝਾਉਣਾ। ਮੈਂ ਹੁਣ ਇੱਕ ਗੱਲ ਕਲੀਅਰ ਕਰ ਦਿੰਦਾ, ਪਾਰਟੀ ਤੋਂ ਉਹਨਾਂ ਨੇ ਜੇ ਰਿਜ਼ਾਈਨ ਕੀਤਾ ਹੈ
ਅਸੀਂ ਉਹਨਾਂ ਦੇ ਖਿਲਾਫ ਕੋਈ ਐਪਲੀਕੇਸ਼ਨ ਰਿਮੂਵ ਕਰ ਰਹੇ ਕਿ ਵੀ ਇਹਨੂੰ ਡਿਸਕੁਆਲੀਫਾਈ ਕੀਤਾ ਜਾਵੇ, ਆਟੋਮੈਟਿਕ ਡਿਸਕੁਆਲੀਫਿਕੇਸ਼ਨ ਨਹੀਂ ਹੁੰਦੀ। ਐਮਐਲਏ ਦੇ ਤਾਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ, ਬਣੇ ਕਿਵੇਂ ਰਹਿਣਗੇ? ਬਣੇ ਕਿਵੇਂ ਰਹਿਣਗੇ? ਜੈਸੇ ਜੀ ਕਹੀ ਜਿਹੜੇ ਬੜੇ ਰਹਿਣਗੇ, ਮੈਨੂੰ ਸਮਝ ਕਾਹਦੀ ਦੱਸੋ? ਫਟਾਫਟ ਫਟਾਫਟ ਕਰਿਓ, ਲੰਬਾ ਟਾਈਮ ਹੋ ਗਿਆ। ਵਰਡਸ ਇਨ ਮਾਈ ਮਾਊਥ। ਫੂਲਕਾ, ਮਿਸਟਰ ਫੂਲਕਾ ਉੱਗੇ ਵਕੀਲ ਨੇ, ਦੁਨੀਆ ਜਾਣਦੀ ਹੈ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ, ਉਹਨਾਂ ਨੂੰ ਇਸ ਗੱਲ ਦਾ ਪੂਰਾ ਪਤਾ ਹੈ ਕਿ ਜੇ ਤੁਸੀਂ ਕੰਡੀਸ਼ਨਲ ਰੈਜ਼ਿਗਨੇਸ਼ਨ ਦਿੰਦੇ ਹੋ, ਕੰਡੀਸ਼ਨਲ ਈਵਨ ਸਰਕਾਰ ਦੇ ਵਿੱਚ ਵੀ ਬਿਲਕੁਲ ਐਕਸੈਪਟ ਨਹੀਂ ਹੁੰਦਾ ਕਦੇ ਵੀ, ਕਿਉਂਕਿ ਜਿਹੜਾ ਰੈਜ਼ਿਗਨੇਸ਼ਨ ਹੈ ਵਿਦਆਊਟ ਐਨੀ ਕੰਡੀਸ਼ਨ ਹੀ ਐਕਸੈਪਟ ਹੁੰਦਾ, ਜੇ ਕੋਈ ਵੀ ਕੰਡੀਸ਼ਨ ਤੁਸੀਂ ਰੈਜ਼ਿਗਨੇਸ਼ਨ 'ਤੇ ਲਾ ਦਿੱਤੀ ਉਹ ਰੈਜ਼ਿਗਨੇਸ਼ਨ ਮੰਨਿਆ ਹੀ ਨਹੀਂ ਜਾਂਦਾ, ਨਾ ਐਕਸੈਪਟ ਹੁੰਦਾ। ਇਸ ਗੱਲ ਦਾ ਮਿਸਟਰ ਫੂਲਕਾ ਨੂੰ ਭਲੀ ਭਾਂਤੀ ਗਿਆਨ ਹੈ, ਇਹ ਨਹੀਂ ਕਿ ਉਹਨਾਂ ਨੂੰ ਗਿਆਨ ਨਹੀਂ ਹੈਗਾ। ਦੂਜੀ ਗੱਲ ਜਿਹੜੀ ਤੁਸੀਂ ਇੱਕ ਛੋਟੀ ਜਿਹੀ ਕੀਤੀ, ਮੈਨੂੰ ਜਵਾਬ ਦੇਣਾ ਆਮ ਆਦਮੀ ਪਾਰਟੀ ਬਾਰੇ। ਆਮ ਆਦਮੀ ਪਾਰਟੀ ਦੇ ਜਿਹੜਾ ਪੈਂਦਾ ਹੈ ਨਾ, ਉਹਦੇ 'ਚ ਐਡੀਆਂ ਐਡੀਆਂ ਮੋਰੀਆਂ ਹੋ ਗਈਆਂ, ਜੋਗਿੰਦਰ ਯਾਦਵ ਵਰਗੇ ਡਿੱਗ ਪਏ, ਪ੍ਰਸ਼ਾਂਤ ਭੂਸ਼ਣ ਡਿੱਗ ਪਿਆ, ਗਾਂਧੀ ਡਿੱਗ ਪਿਆ, ਖਾਲਸਾ ਜੀ ਡਿੱਗ ਪਏ, 7 ਐਮਐਲਏ ਡਿੱਗ ਪਏ, ਲੀਡਰ ਆਫ ਅਪੋਜੀਸ਼ਨ ਡਿੱਗ ਪਿਆ, ਆਸ਼ੀਸ਼ ਖੇਤਾਨ ਡਿੱਗ ਪਿਆ, ਆਸ਼ੂਤੋਸ਼ ਡਿੱਗ ਪਿਆ, ਕੁਮਾਰ ਵਿਸ਼ਵਾਸ ਡਿੱਗ ਪਿਆ, ਅਲਕਾ ਲਾਂਬਾ ਡਿੱਗਦੀ ਡਿੱਗਦੀ ਬਚ ਗਈ, ਬੈਂਸ ਬ੍ਰਦਰ ਡਿੱਗ ਪਏ, ਇਹਨਾਂ ਦੇ 6 ਕੀ ਮੋਰੀਆਂ ਐਡੀਆਂ ਐਡੀਆਂ ਕਿ ਵੱਡੇ ਵੱਡੇ ਵੀ ਨਹੀਂ ਖੜ ਪਾਉਂਦੇ ਉੱਥੇ। ਮਿਸਟਰ ਫੂਲਕਾ ਇਜ਼ ਟੂ ਸਮਾਲ ਫਾਰ ਆਮ ਆਦਮੀ। ਇੱਕ ਦੋ ਮਿੰਟ ਹੋਰ ਦੇ ਦੋ ਜੀ, ਸਰਜੀਤ ਉਤਾਰਾ ਫਟਾਫਟ ਮੈਨੂੰ ਕਮੈਂਟ ਦਿਓ, ਇਹ ਐਮਐਲਏ ਸ਼ਿਪ ਵਾਲਾ ਅਸਤੀਫਾ ਨਾ, ਉਹ ਮੈਨੂੰ ਥੋੜਾ ਜਿਹਾ ਸਮਝਾ ਦਿਓ, ਮੈਨੂੰ ਨਹੀਂ ਸਮਝ ਆਇਆ। ਫੂਲਕਾ ਸਾਹਿਬ ਨੇ ਜਿਹੜੀ ਲੰਬੀ ਲੜਾਈ ਲੜੀ ਨਿਆਂ ਵਾਸਤੇ, ਉਹਨੂੰ ਵੇਖਦੇ ਹੋਏ ਸਾਰੇ ਸਵਾਲਾਂ ਤੋਂ ਬਾਵਜੂਦ ਵੀ ਉਹਨਾਂ ਦਾ ਸਨਮਾਨ ਕਰਨ ਦਾ ਮਨ ਕਰਦਾ ਹੈ। ਇਸ ਕਰਕੇ ਜਿਹੜਾ ਜਸਤੇਜ ਜੀ ਨੇ ਕਿਹਾ ਇਹਨਾਂ ਦੇ ਸਾਲ ਖਰਾਬ ਕਰਤੇ, ਖੂਚੇ ਪਾਤੇ, ਉਹਦੇ ਮੈਂ ਇਤਰਾਜ਼ ਕੀਤਾ ਸੀ। ਮੇਰਾ ਬਿਲਕੁਲ ਮਤਲਬ ਨਹੀਂ ਸੀਗਾ, ਮੈਂ ਚਲੋ ਠੀਕ ਹੈ, ਪੋਜ਼ਿਟਿਵਲੀ ਇਹਨਾਂ ਸ਼ਬਦ ਵਾਪਸ ਲੈ ਲਿਓ, ਠੀਕ ਹੈ। ਫੂਲਕਾ ਜੀ ਨੇ ਜਦੋਂ ਅਸਤੀਫਾ ਦਿੱਤਾ, ਮੈਂ ਵਿਸ਼ਵਾਸ ਕਰਦਾ ਕਿ ਉਹਨਾਂ ਨੇ ਅਸਤੀਫਾ ਦੇਣ ਵਾਸਤੇ ਦਿੱਤਾ। ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਐਵੇਂ ਡਰਾਮਾ ਕੀਤਾ ਸੀ ਕਿ ਅਸਤੀਫਾ ਦੇ ਵੀ ਦਿਓ ਤੇ ਨਾ ਵੀ ਹੋਏ, ਮੈਂ ਨਹੀਂ ਕਹਿੰਦਾ। ਇਸ ਕਰਕੇ ਉਹਨਾਂ ਤੇ ਕਿਹਾ ਮੈਂ ਲੋਕ ਸਭਾ ਦਾ ਚੋਣ ਵੀ ਨਹੀਂ ਲੜਨਾ, ਜਿਹਨੇ ਸੱਜਣ ਕੁਮਾਰ ਨੂੰ ਸਜ਼ਾ ਦਵਾ ਕੇ 84 ਰਸ਼ ਦੇ ਜਿਹੜਾ ਅਕਿਊਜ਼ ਸੀਗਾ, ਦੋਸ਼ੀ ਸੀਗਾ, ਉਹ ਤੋਂ ਬਾਅਦ ਮੈਂ ਹੁਣ ਇਹ ਕਰਾਂ ਕਿ ਵੀ ਮੈਂ ਇੱਕ ਲੋਕ ਸਭਾ ਦਾ ਮੈਂਬਰ ਬਣ ਜਾਂ, ਏਡਾ ਛੋਟਾ ਕੰਮ ਮੈਂ ਨਹੀਂ ਕਰਨਾ। ਇਸ ਕਰਕੇ ਮੁੱਖ ਐਮਐਲਏ ਬਣੇ ਰਹਿਣਗੇ, ਇਹ ਵੀ ਉਹਨਾਂ ਵਾਸਤੇ ਕੋਈ ਬਹੁਤ ਵੱਡੀ ਗੱਲ ਨਹੀਂ ਕਹੀ ਜਾ ਰਹੀ ਕਿ ਉਹ ਐਮਐਲਏ ਬਣੇ ਰਹਿਣਗੇ, ਮੈਨੂੰ ਲੱਗਦਾ ਉਹਨਾਂ ਦਾ ਕੱਦ ਛੋਟਾ ਕਰਨਾ। ਪਰੰਤੂ ਇਹ ਸਵਾਲ ਫੂਲਕਾ ਜੀ ਦਾ ਨਹੀਂ ਗਾ, ਸਵਾਲ ਕਿਤੇ ਹੋਰ ਹੈ, ਪਾਰਟੀ ਦੀ ਗੱਲ, ਪਾਰਟੀ ਜਿਹੜੇ ਰਾਹ ਤੇ ਜਾ ਰਹੀ ਸੀ। ਫੂਲਕਾ ਜੀ ਦੇ ਸਵਾਲ ਮੇਰੇ ਮਨ 'ਚ ਬਾਰ ਬਾਰ ਇੱਕੋ ਹੀ ਆਉਂਦਾ ਕਿ ਫੂਲਕਾ ਜੀ ਖੁੱਲੇ ਮਨ ਨਾਲ ਗੱਲ ਕਿਉਂ ਨਹੀਂ ਕਰਦੇ, ਫੂਲਕਾ ਜੀ ਕਿਉਂ ਨਹੀਂ ਇਹ ਗੱਲ ਕਰਦੇ ਕਿ ਜਦੋਂ ਹਾਈਕੋਰਟ ਦਾ ਜਜਮੈਂਟ ਆਇਆ ਜੀ ਦੀ ਸੱਜਣ ਕੁਮਾਰ ਨੂੰ ਸਜ਼ਾ ਹੋਈ, ਉਹਦੇ ਵਿੱਚ ਬਾਰ ਬਾਰ ਲਿਖਿਆ ਕਿ ਉਦੋਂ ਦੀ ਸਰਕਾਰ ਤੇ ਉਦੋਂ ਦੀ ਪੁਲਿਸ ਕਿਵੇਂ ਉਸ ਕਤਲੇਆਮ ਨੂੰ ਸਪੋਰਟ ਕਰ ਰਹੀ ਸੀ। ਉਸ ਕਤਲੇਆਮ ਨੂੰ ਸਪੋਰਟ ਕਰਨ ਵਾਲੀ ਪਾਰਟੀ ਦੇ ਬਾਰੇ ਦਿੱਲੀ ਦੀ ਸਰਕਾਰ ਨੇ ਵੀ ਤੇ ਆਮ ਆਦਮੀ ਪਾਰਟੀ ਨੇ ਕਿਉਂ ਨਹੀਂ ਆਵਾਜ਼ ਚੁੱਕੀ ਕਿ ਉਦੋਂ ਜਿਹੜੇ ਦੋਸ਼ੀ ਸੀ ਉਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਜਾਵੇ? ਠੀਕ ਹੈ, ਤੁਹਾਡਾ ਅਲਾਈਅੰਸ ਦੀ ਗੱਲ ਚੱਲ ਰਹੀ ਹੈ, ਤੁਹਾਡਾ ਪੁਆਇੰਟ ਆ ਗਿਆ। ਫੂਲਕਾ ਜੀ ਉਸ ਗੱਲ ਨੂੰ ਕਹਿਣਾ ਵੀ ਨਹੀਂ ਚਾਹੁੰਦੇ। ਠੀਕ ਹੈ, ਤੁਹਾਡਾ ਪੁਆਇੰਟ, ਜਜਮੈਂਟ ਬਾਰੇ ਵੀ ਗੱਲ ਨਹੀਂ ਕਰ ਰਹੇ ਅਗਲੀ ਗੱਲ, ਕੀ ਗੱਲ ਕੀ ਹੈ? ਇਸ ਗੱਲ ਨੂੰ ਵੇਖਣਾ ਚਾਹੀਦਾ ਹੈ। ਤੇ ਇੱਕ ਮੈਂ ਤੁਹਾਨੂੰ ਟਵੀਟ ਪੜ੍ਹ ਦੇਣਾ, ਦੈਟ ਇਜ਼ ਵੈਰੀ ਇੰਟਰਸਟਿੰਗ ਟਵੀਟ, ਜਿਹੜਾ ਪਾਰਟੀ ਦੇ ਵਿੱਚ ਹੋ ਰਿਹਾ। ਫੂਲਕਾ ਜੀ ਨੂੰ ਕਿਉਂ ਨਹੀਂ ਕਹਿ ਰਹੇ, ਆਈ ਡੋਂਟ ਨੋ। ਇੱਕ ਪਾਰਟੀ ਦੇ ਲੀਡਰ ਨੇ ਟਵੀਟ ਕੀਤਾ ਜਿਹੜਾ ਲੰਬੇ ਸਮੇਂ ਤੱਕ ਪਾਰਟੀ ਨਾਲ ਰਿਹਾ, ਕੁਮਾਰ ਵਿਸ਼ਵਾਸ ਦੀ ਗੱਲ ਕਰ ਰਹੇ ਹੋ, ਉਹਨੇ ਲਿਖਿਆ ਆਤਮਮੁਕਤ ਅਸੁਰਕਸ਼ਿਤ ਬੋਨੇ ਕੀ ਨਿੱਜੀ ਅਹੰਕਾਰ ਮੰਡਿਤ ਨੀਚਤਾ ਕੇ ਨਾਮ ਏਕ ਔਰ ਖੁਦਦਾਰ ਸ਼ਾਨਦਾਰ ਯੋਧਾ ਕੀ ਖਾਮੋਸ਼ ਕੁਰਬਾਨੀ ਮੁਬਾਰਕ ਹੋ। ਆਪਣੀ ਸਵਰਾਜ ਵਾਲੀ ਬੱਚੀ ਖੁਚੀ ਏਕ ਆਂਖ ਫੋੜ ਕਰ ਸੱਤਾ ਕੇ ਰੀੜ ਵਿਹੀਨ ਅੰਧੋ ਕਾ ਸਰਦਾਰ ਬਨਨਾ ਵਿਭਸਤ ਔਰ ਕਾਇਰਾਨਾ ਹੈ। ਠੀਕ ਹੈ, ਤੁਹਾਡਾ ਪੁਆਇੰਟ। ਇਹ ਜੇ ਉਹਨਾਂ ਨੇ ਗੱਲ ਕਹੀ, ਉਹਨੇ ਲਿਖੀ ਹੈ, ਇਹ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਬਾਰੇ ਬਹੁਤ ਤਲਕ ਟਿੱਪਣੀ ਹੈ ਤੇ ਕਾਫੀ ਕੁਝ ਸੰਕੇਤ ਕਰਦੀ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਗਲਤ ਗੱਲ ਹੋਈ ਹੋਈ। ਠੀਕ ਹੈ, ਨਰਿੰਦਰ ਸਿੰਘ ਆਪਣੇ ਇੱਕ ਮਿੰਟ, ਨਰਿੰਦਰ ਸਿੰਘ ਨੇ ਵੀ ਕਿਹਾ ਠੀਕ ਠੀਕ 2012 ਤੋਂ ਪਹਿਲਾਂ ਵਾਲੇ ਜਿਹੜੇ ਬੰਦੇ ਜਾ ਰਹੇ ਨੇ ਬਹੁਤ ਠੀਕ ਸੁਣਦਾ ਇੱਕ, ਤੁਹਾਡਾ ਪੁਆਇੰਟ 2015 ਵਾਲੇ ਨਹੀਂ, ਤੁਹਾਡਾ ਪੁਆਇੰਟ। ਇੱਕ ਗੱਲ ਮੈਂ ਹੋਰ ਜੋੜ ਦੇਣਾ ਚਾਹਾਂਗਾ, ਅੰਨਾ ਮੂਵਮੈਂਟ ਪਾਰਟੀ ਬਣੀ ਉਹ ਠੀਕ ਕਦਮ ਨਹੀਂ ਸੀ। ਅੰਨਾ ਮੂਵਮੈਂਟ ਦੇ ਵਿੱਚ ਫੂਲਕਾ ਸਾਹਿਬ ਕਿੱਥੇ ਸੀ? ਫੂਲਕਾ ਸਾਹਿਬ ਆਮ ਆਦਮੀ ਪਾਰਟੀ 'ਚ ਕਦੋਂ ਆਏ? ਜਦੋਂ ਪਾਰਟੀ ਬਣ ਗਈ ਅੰਨਾ ਮੂਵਮੈਂਟ ਤੋਂ ਪਾਸੇ ਹੋ ਕੇ ਆ ਗਈ ਸੀ, ਪਹਿਲਾ ਚੋਣ ਲੜਿਆ, ਦੂਜਾ ਚੋਣ ਲੜਿਆ, ਉਸ ਤੋਂ ਬਾਅਦ ਉਸੇ ਪੋਲਿਟਿਕਸ ਦੇ ਵਿੱਚ ਹਿੱਸਾ ਰਹਿਣ ਤੋਂ ਬਾਅਦ ਤੁਸੀਂ ਇਹ ਵੀ ਨਹੀਂ ਕਹਿ ਰਹੇ ਕਿ ਹੁਣ ਮੈਨੂੰ ਅਹਿਸਾਸ ਹੋ ਗਿਆ, ਤੁਸੀਂ ਗੱਲ ਹੀ ਕੋਈ ਨਹੀਂ ਕਹਿ ਰਹੇ। ਚਲੋ ਠੀਕ ਹੈ, ਮੈਂ ਇਹ ਕੀ ਹੁੰਦਾ, ਮੈਂ ਵਾਪਸ ਆਉਂਗਾ। ਫੂਲਕਾ ਜੀ ਦਾ ਜਿੰਨਾ ਵੱਡਾ ਕੱਦ, ਜਿੰਨਾ ਵੱਡਾ ਯੋਗਦਾਨ ਹੈ, ਉਹਨੂੰ ਫੂਲਕਾ ਜੀ ਨੂੰ ਜਸਟੀਫਾਈ ਕਰਨਾ ਚਾਹੀਦਾ ਹੈ। ਅਰਵਿੰਦ ਦੇ ਪ੍ਰਤੀ ਜਿਹੜਾ ਪ੍ਰੇਮ ਹਲੇ ਵੀ ਉਹਨਾਂ ਨੇ ਬਣਾ ਕੇ ਰੱਖਿਆ ਹੋਇਆ, ਉਹਨੂੰ ਸਿੱਧੇ ਸਪਸ਼ਟ ਕਰਨਾ ਚਾਹੀਦਾ ਹੈ ਕਿ ਰਾਜੀਵ ਗਾਂਧੀ ਨੂੰ ਬਚਾਉਣ ਵਾਸਤੇ ਅਰਵਿੰਦ ਕੇਜਰੀਵਾਲ ਕਿਸ ਤਰ੍ਹਾਂ ਖੇਡ ਕਰ ਰਹੇ, ਖੁੱਲ ਕੇ ਉਹਦੇ ਖਿਲਾਫ ਗੱਲ ਕਰਨ। ਠੀਕ ਹੈ, ਨਰਿੰਦਰ ਸਿੰਘ ਜਜਮੈਂਟ ਦੇ ਵਿੱਚ ਜਿਹੜਾ ਕੁਝ ਲਿਖਿਆ ਗਿਆ ਕਾਂਗਰਸ ਸਰਕਾਰ ਬਾਰੇ, ਉਹਦੇ ਬਾਰੇ ਵੀ ਗੱਲ ਸਿੱਧੀ ਹੋਣੀ ਚਾਹੀਦੀ ਹੈ ਜਿਹੜੀ ਆਮ ਆਦਮੀ ਪਾਰਟੀ ਨਹੀਂ ਕਰ ਰਹੀ। ਫੂਲਕਾ ਸਾਹਿਬ ਦਾ ਅੰਦੋਲਨ ਜੇ ਸ਼ੁਰੂ ਹੁੰਦਾ, ਅੰਦੋਲਨ ਇੱਥੇ ਆਂਦਾ ਹੈਗਾ, ਤੁਹਾਡੇ ਗੱਠਜੋੜ ਨੂੰ ਕੋਈ ਖਤਰਾ ਤਾਂ ਨਹੀਂ ਹੈਗਾ ਅਕਾਲੀ ਦਲ ਬੀਜੇਪੀ? ਦੇਖੋ, ਸਾਨੂੰ ਕੋਈ
दिल्ली की सरकार केजरीवाल कांग्रेस न हथ मिला जा रही थी एतराज वजो जो फुलका ने बिलकुल जे फिर दुबारा हथ मतलब हिडन एजेंडा फुलका साहब का सामने आऊगा बिल्कुल सम्मान नहीं करांगे बिल्कुल सम्मान नहीं करांगे बिल्कुल सम्मान नहीं करांगे क्योंकि जसतेज जी कहेंगे जसतेज जी कहेंगे कि असी उन्हां दी सपोर्ट करांगे कांग्रेस आ रही उन्हां दे नाल है मैं एक गल छोटी जी कहनी चाहना यू हैव पेड ट्रिब्यूट्स टू मिस्टर फुलका फॉर हिज कंट्रीब्यूशन जो भी उन्होंने सजा दवाई बिल्कुल लेकिन एक आदमी का नाम तुसी कोई नहीं लै रहा वकील साहबान भी बैठे आरएस चीमा हु हैज डन ए रिमार्केबल जॉब इन दिस केस पर्टिकुलर केस ओ सीबीआई दा काउंसल सीगा उस बंदे ने जिनी मेहनत की है जिनी उसकी कंट्रीब्यूशन आ मेरे ख्याल च सजा जिहड़ी होई आ ओदी मैं छोटे थोड़ा एक लाइन जवाब देना ढिलो साहब कि बाई चांस पर चांस इस एपीसोड च नहीं हो सकिया नहीं तो मैं बहुत प्लेटफॉर्म से डिबेट्स दे विच चीमा साहब दा नाम लिया है ठीक है आरएस चीमा जी दा मैं ते उना गुदारा साहब तो एक्सपेक्टेड सी सिंस यू आर बोथ लॉयर्स हां मैं बहुत ऑलरेडी बहुत डिबेट्स दे विच चीमा साहब दा धन्यवाद कर चुके हां नहीं ढिलो साहब आरएस चीमा दा ते जजमेंट दे विच कीदा की रोल सी गल होएगी ते सी ओदी गल करांगे जे चीमा साहब बारे भी किते कोई सवाल होणगे जे चीमा साहब आज भी कांग्रेस दी गल करदे रहणगे उस केस च आर्ग्यू करण तो बाद मैं वो भी सवाल करांगा नहीं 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 ਤੁਸੀਂ ਫਿਰ ਜਜਮੈਂਟ ਨਹੀਂ ਪੜ੍ਹੀ ਜਜਮੈਂਟ ਪੜ੍ਹ ਲਓ ਪਹਿਲਾਂ ਜਜਮੈਂਟ ਚ ਚੀਮਾ ਸਾਹਿਬ ਦਾ ਯੋਗਦਾਨ ਤੁਸੀਂ ਪੜ੍ਹੀ ਨਹੀਂ ਜਜਮੈਂਟ ਤੁਹਾਡੀ ਆਦਤ ਡਿਬੇਟ ਤੋਂ ਭਟਕ ਜਾਵਾਂਗਾ ਡਿਬੇਟ ਤੋਂ ਭਟਕ ਜਾਵਾਂਗਾ ਆਪਾਂ ਡਿਬੇਟ ਤੋਂ ਭਟਕ ਜਾਵਾਂਗੇ ਗੁਦਾਰਾ ਸਾਹਿਬ ਇੱਕ ਛੋਟਾ ਜਿਹਾ ਹੋਰ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਕਿ ਇਹ ਸਾਰਾ ਮਾਮਲਾ 1984 ਸਿੱਖ ਕਤਲੇਆਮ ਨਾਲ ਜੁੜਿਆ ਹੋਇਆ ਹੀ ਹੈ ਸਵਾਲ ਇੱਥੇ ਆ ਕੇ ਰੁਕਦਾ ਹੈਗਾ ਕਿਉਂਕਿ ਜੇ ਅਸਤੀਫੇ ਹੋ ਰਿਹਾ ਤੇ ਅਸਤੀਫੇ ਦੀ ਵਜ੍ਹਾ ਜਿਹੜੀ ਉਹ ਜਿਸ ਤਰੀਕੇ ਨਾਲ ਦੱਸੀ ਜਾ ਰਹੀ ਹੈ ਕਿ ਅਸਲ ਵਜ੍ਹਾ ਉਹੀ ਹੈਗੀ ਆ ਸਵਾਲ ਇੱਥੇ ਆ ਕੇ ਰੁਕਦਾ ਹੈਗਾ ਅੰਨਾ ਹਜਾ ਨੇ ਜਿਹੜਾ ਅੰਦੋਲਨ ਸ਼ੁਰੂ ਕੀਤਾ ਸੀਗਾ ਉਸ ਦੇ ਵਿੱਚੋਂ ਕਈ ਆ ਜਿਹੜੇ ਸਿਆਸਤਦਾਨ ਵੱਡੇ ਵੱਡੇ ਕੱਦ ਵਾਲੇ ਬਣ ਗਏ ਪਰ ਉਸ ਸਿਆਸਤ ਦੇ ਵਿੱਚੋਂ ਉਸ ਸਿਆਸਤ ਨੇ ਅੱਗੇ ਆ ਕੇ ਲੋਕਪਾਲ ਦਾ ਜ਼ਿਕਰ ਕੀਤਾ ਉਸ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚ ਜਿਹੜਾ ਲੋਕਪਾਲ ਦਾ ਮੁੱਦਾ ਸੀਗਾ ਜਿਸ ਕਰਕੇ ਅੰਦੋਲਨ ਸਾਰਾ ਖੜਾ ਹੋਇਆ ਸੀਗਾ ਉਸ ਵਿੱਚੋਂ ਨਿਕਲਿਆ ਕੀ ਇੱਕ ਜਾਗਰੂਕਤਾ ਅਤੇ ਉਸ ਤੋਂ ਬਾਅਦ ਸਿਆਸੀ ਵੱਡੇ ਚਿਹਰੇ ਇਸ ਤੋਂ ਅੱਗੇ ਅੰਨਾ ਹਜ਼ਾਰੇ ਨੂੰ ਵਰਤ ਕੇ ਬਾਕੀ ਸਿਆਸਤਦਾਨਾਂ ਨੇ ਕੀ ਕਰ ਲਿਆ ਸਵਾਲ ਬੜਾ ਮਹੱਤਵਪੂਰਨ ਹੈ ਅੰਨਾ ਹਜ਼ਾਰੇ ਅੱਜ ਕਿੱਥੇ ਹੈ ਅਤੇ ਅੰਨਾ ਹਜ਼ਾਰੇ ਦੇ ਨਾਲ ਜਿਹੜੇ ਖੜੇ ਹੈ ਉਹ ਅੱਜ ਕਿੱਥੇ ਹੈਗੇ ਆ ਪੰਜਾਬ ਨੂੰ ਕਿਹੜੇ ਅੰਦੋਲਨ ਜ਼ਰੂਰਤ ਹੈਗੀ ਅਮਰਿਕ ਤੋਂ ਵਾਪਸ ਆ ਰਹੇ ਹਾਂ ਸਵਾਲ ਅਸੀਂ ਕੋ ਪੁੱਛ ਰਹੇ ਹਾਂ ਪੰਜਾਬ 'ਚ ਅੰਨਾ ਵਰਗੇ ਅੰਦੋਲਨ ਦਾ ਐਲਾਨ ਕਰਨ ਵਾਲੇ ਫੁਲਕਾ ਦਾ ਨਿਸ਼ਾਨਾ ਕੀ ਹੈਗਾ ਆਖਰੀ ਹਿੱਸੇ ਵਿੱਚ ਅਸੀਂ ਆਖਰੀ ਕਮੈਂਟ ਹੈ ਜਿਹੜਾ ਸਾਰਿਆਂ ਦਾ ਲਵਾਂਗੇ ਤਲੋਜ ਸਿੰਘ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਸ਼ੁਰੂਆਤ ਕਰੂੰਗਾ ਤਲੋਜ ਸਿੰਘ ਜੀ ਇਹ ਸਿਰਫ ਇਸ ਸਾਰੇ ਸੰਦਰਭ ਨੂੰ ਅਸੀਂ 1984 ਸਿੱਖ ਕਤਲੇਆਮ ਨਾਲ ਹੀ ਜੋੜ ਕੇ ਦੇਖੀਏ ਜਾਂ ਇਸ ਤੋਂ ਅੱਗੇ ਜੋ ਫੁਲਕਾ ਸਾਹਿਬ ਨੇ ਗੱਲ ਕਹੀ ਹੈਗੀ ਆ ਨਸ਼ਾ ਐਸ ਜੀ ਪੀ ਸੀ ਕਿ ਉਹਨਾਂ ਵੱਲ ਹੀ ਅਸੀਂ ਤੁਰ ਕੇ ਦੇਖੀਏ ਮੈਨੂੰ ਸਮਝ ਨਹੀਂ ਆ ਰਹੀ ਸਮਝਾਓ ਮੈਨੂੰ ਬੜੀ ਫੁਲਕਾ ਸਾਹਿਬ ਨੇ ਮੈਨੂੰ ਲੱਗਦਾ ਵੀ ਚੰਗੀ ਤਰ੍ਹਾਂ ਸਾਰਾ ਕੁਝ ਸਮਝਾ ਦਿੱਤਾ ਹੈ ਲੁਕੋਇਆ ਹੀ ਕੁਛ ਨਹੀਂ ਗਾ ਕਈ ਗੱਲਾਂ ਪੋਲੀਟੀਕਲ ਇੱਥੇ ਹੋ ਰਹੀਆਂ ਨੇ ਬੜੀ ਸਪਸ਼ਟ ਗੱਲ ਹੈ ਵੀ ਫੁਲਕਾ ਸਾਹਿਬ ਨੇ ਤਾਂ ਆਪਾਂ ਨਾ ਕੁਐਸਚਨ ਮਾਰਕ ਕਰੀ ਜਾਂਦੇ ਹਾਂ ਫੁਲਕਾ ਸਾਹਿਬ ਨੇ ਅੱਜ ਤੋਂ 4 ਮਹੀਨੇ ਪਹਿਲਾਂ ਬਿਆਨ ਦਿੱਤਾ ਸੀ ਜਦੋਂ ਵੀ ਆਮ ਆਦਮੀ ਪਾਰਟੀ ਕਾਂਗਰਸ ਨਾਲ ਗੱਠਜੋੜ ਕਰੇਗੀ ਮੈਂ ਅਸਤੀਫਾ ਦੇ ਦਾਂਗਾ ਹਾਲੇ ਤਾਂ ਹੋਇਆ ਨਹੀਂ ਗਾ ਜੇ ਆਪਣਾ ਇਹ ਗੱਠਜੋੜ ਹੋ ਗਿਆ ਅਤੇ ਹਰਪਾਲ ਸਿੰਘ ਚੀਮਾ ਨੇ ਜਦੋਂ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਜਸਤੇਜ ਹੁਣ ਵੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਾਮਲ ਸੀ ਜਦੋਂ ਸੱਜਣ ਕੁਮਾਰ ਨੂੰ ਸਜ਼ਾ ਹੋਈ ਹੈ ਉਹਨੇ ਉਸੇ ਦਿਨ ਐਲਾਨ ਕਰ ਦਿੱਤਾ ਸੀ ਵੀ ਸਾਡਾ ਕਿਸੇ ਵੀ ਕੀਮਤ 'ਤੇ ਕਾਂਗਰਸ ਨਾਲ ਸਮਝੌਤਾ ਨਹੀਂ ਹੋਊਗਾ ਜੇ ਅਰਵਿੰਦ ਕੇਜਰੀਵਾਲ ਇਹ ਸਮਝੌਤਾ ਕਰੇਗਾ ਤਾਂ ਮੈਨੂੰ ਲੱਗਦਾ ਪੰਜਾਬ 'ਚ ਜਿਹੜੀ ਮਾੜੀ ਮੋਟੀ ਆਮ ਆਦਮੀ ਪਾਰਟੀ ਰਹਿੰਦੀ ਹੈ ਇਹਦਾ ਖਾਤਮਾ ਹੋ ਜਾਣਾ ਆ ਸੋ ਇਸ ਕਰਕੇ ਇਹ ਕੱਲ੍ਹ ਜਿਹੜੀ ਮੈਂ ਫਿਰ ਕਹਿੰਦਾ ਕੱਲ੍ਹ ਜਿਹੜੀ ਉੱਥੇ ਮੀਟਿੰਗ ਹੋਈ ਹੈ ਉਹਦੇ ਵਿੱਚ ਕੁਛ ਅੰਦਰਲੀਆਂ ਗੱਲਾਂ ਨਹੀਂ ਦੱਸ ਸਕਦੇ ਸੋਰਸ ਦੱਸਦੇ ਨੇ ਉਹਦੇ ਵਿੱਚ ਵੀ ਬੜਾ ਇਹ ਗੱਲ ਜਿਹੜੀ ਪੰਜਾਬ ਦੀ ਲੀਡਰਸ਼ਿਪ ਨੇ ਸਾਫ਼ ਕਰ ਦਿੱਤੀ ਹੈ ਵੀ ਸਾਨੂੰ ਕਾਂਗਰਸ ਦਾ ਸਮਝੌਤਾ ਮਨਜ਼ੂਰ ਨਹੀਂ ਗਾ ਹਾਂ ਥੋੜ੍ਹਾ ਜਿਹਾ ਸੰਕੇਤ ਇੱਦਾਂ ਦਾ ਹੋ ਸਕਦਾ ਵੀ ਕਿਸੇ ਹੋਰ ਸਟੇਟ 'ਚ ਕਿਤੇ ਇੱਦਾਂ ਦਾ ਗੱਠਜੋੜ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਪਰ ਮੈਂ ਇੱਕ ਗੱਲ ਜ਼ਰੂਰ ਕਰੂੰਗਾ ਹਾਂਜੀ ਦਿੱਲੀ ਮੀਟਿੰਗ ਹੋਈ ਹੈ ਉਹਦੇ ਵਿੱਚ ਕੀ ਕਿਹਾ ਗਿਆ ਪੜ੍ਹ ਲਓ
ਦੈਟ ਇਜ਼ ਕਲੀਅਰ ਕਟ ਇੰਡੀਕੇਸ਼ਨ ਕਿ ਕੰਪਰੋਮਾਈਜ਼ ਅਲਾਈਅੰਸ ਹੋਣ ਜਾ ਰਿਹਾ ਹੈ ਤੁਹਾਡੀ ਆਪਣੀ ਇਨਫੋਰਮੇਸ਼ਨ ਮੇਰੇ ਕੋ ਆਪਣੀ ਇਨਫੋਰਮੇਸ਼ਨ ਹੋ ਸਕਦਾ ਮੈਂ ਗਲਤ ਹੋਵਾਂ ਗੁਦਾਰਾ ਸਾਹਿਬ ਤੋਂ ਲੋਜੋ ਸੰਗੀ ਗੁਦਾਰਾ ਸਾਹਿਬ ਤੋਂ ਲੋਜੋ ਇਹ ਵੀ ਹੋ ਸਕਦਾ ਬਿਆਨ ਨੇ ਉਹਨਾਂ ਦੇ ਗੁਦਾਰਾ ਸਾਹਿਬ ਤੋਂ ਗਲਤ ਹੋ ਸਕਦੇ ਜੇ ਗੁਦਾਰਾ ਸਾਹਿਬ ਤੋਂ ਲੋਜੋ ਇੱਕ ਮਿੰਟ ਗੁਦਾਰਾ ਸਾਹਿਬ ਕਰ ਲੋ ਤੁਸੀਂ ਇੱਕ ਮਿੰਟ ਕਈ ਚੀਜ਼ਾਂ ਜਦੋਂ ਅੱਗੇ ਸਾਫ ਹੋ ਜਾਣਗੀਆਂ ਅਸੀਂ ਹੋਰ ਉਸ ਤੇ ਫਿਰ ਡਿਬੇਟ ਕਰ ਲਾਂ ਕੋਈ ਦਿੱਕਤ ਨਹੀਂ ਹੈ ਇਸ ਗੱਲ ਦੀ ਮੇਰਾ ਸਵਾਲ ਇਹ ਆ ਅਤਲੁਜ ਸਿੰਘ ਜੀ ਮੇਰਾ ਸਵਾਲ ਅਗਲਾ ਵੀ ਨਾਲ ਲੈ ਲਓ ਤੁਸੀਂ ਜਿਹੜੇ ਐਲਓਪੀ ਦਾ ਅਹੁਦਾ ਜਿਹੜੇ ਐਲਓਪੀ ਦੇ ਅਹੁਦੇ ਤੋਂ ਰੁਖਸਤ ਹੁੰਦੇ ਆ ਉਹੀ ਪਾਰਟੀ ਤੋਂ ਕਿਉਂ ਬਾਹਰ ਜਾ ਰਹੇ ਆ ਸੁਖਪਾਲ ਖਹਿਰਾ ਗਏ ਫੁਲਕਾ ਸਾਹਿਬ ਗਏ ਕਿਉਂ ਜਾ ਰਹੇ ਆ ਮੈਨੂੰ ਇਹ ਸਮਝ ਨਹੀਂ ਆਈ ਦੇਖੋ ਫੁਲਕਾ ਸਾਹਿਬ ਦਾ ਵੱਖਰਾ ਏਜੰਡਾ ਸੀ ਔਰ ਖਹਿਰਾ ਸਾਹਿਬ ਦਾ ਤੇ ਵੱਖਰਾ ਇਹਨਾਂ ਦੇ ਲਾਭਤਾ ਨਾ ਇਹਨਾਂ ਨੂੰ ਤਾਂ ਹਟਾ ਤਾ ਤੇ ਖੁਦ ਮੁਖਤਿਆਰੀ ਮੰਗਣ ਲੱਗ ਪਏ ਫੁਲਕਾ ਸਾਹਿਬ ਨੇ ਖੁਦ ਅਸਤੀਫਾ ਦਿੱਤਾ ਸੋ ਇਦਾਂ ਦੀ ਕੋਈ ਗੱਲ ਨਹੀਂ ਹੁਣ ਚੀਮਾ ਸਾਹਿਬ ਕਿਵੇਂ ਜਾਂਦੇ ਨੇ ਜੇ ਜੇ ਇਹ ਬੜਾ ਵੱਡਾ ਕ੍ਰਾਈਸਿਸ ਹੋ ਜਾਂਦੇ ਆ ਜਾਂਦੇ ਤੁਸੀਂ ਕੀ ਕਹਿ ਰਹੇ ਜਾ ਰਹੇ ਹੋ ਜੇ ਕਾਂਗਰਸ ਨਾਲ ਗੱਠਜੋੜ ਹੁੰਦਾ ਤੇ ਇਹ ਚੀਮਾ ਸਾਹਿਬ ਉੱਪਰ ਬਹੁਤ ਵੱਡਾ ਕੁਐਸਚਨ ਲੱਗੂਗਾ ਕਿਉਂਕਿ ਉਹ ਪਬਲਿਕਲੀ ਚਲੋ ਇੱਕ ਸਵਾਲ ਮੈਂ ਹੋਰ ਜ਼ਰੂਰ ਕਰਨਾ ਚਾਹੁੰਦਾ ਲੋਕ ਸਾਹਿਬ ਵੈਸੇ ਇਹ ਸਵਾਲ ਮੈਨੂੰ ਕਰਨਾ ਨਹੀਂ ਚਾਹੀਦਾ ਪਰ ਕਰ ਰਹੇ ਕਰੋ ਕਰੋ ਫੁਲਕਾ ਸਾਹਿਬ ਦੇ ਲਈ ਜਦੇ ਜੇ ਕਦੇ ਕੋਈ ਸਿਆਸੀ ਰਾਹ ਬਣਦਾ ਕਦੇ ਕੋਈ ਜੇ ਫੁਲਕਾ ਸਾਹਿਬ ਅੱਗੇ ਸੋਚਦੇ ਆ ਜਾ ਕੇ ਕਿ ਬੀਜੇਪੀ ਉਹਨਾਂ ਦੇ ਲਈ ਕੋਈ ਉਹ ਸਥਾਨ ਹੈ ਜਾਂ ਨਹੀਂ ਦੇਖੋ ਇਹ ਤੇ ਫੁਲਕਾ ਸਾਹਿਬ ਹੀ ਜਾਣਦੇ ਪਰ ਮੈਂ ਸਮਝਦਾ ਵੀ ਫੁਲਕਾ ਸਾਹਿਬ ਜੇ ਪੰਜਾਬ 'ਚ ਆ ਕੇ ਜਿੰਨੀ ਵੀ ਮੂਵਮੈਂਟ ਕੋਈ ਚਲਾਉਣਗੇ ਉਹ ਅਕਾਲੀ ਦਲ ਅਤੇ ਕਾਂਗਰਸ ਲਈ ਥਰੈਟ ਹੋਊਗੀ ਅਕਾਲੀ ਦਲ ਦੀ ਬੜਾ ਸਿੱਧਾ ਉਹਨਾਂ ਨੇ ਸਾਫ ਹੀ ਅਟੈਕ ਹੀ ਕਰ ਦਿੱਤਾ ਬੀਜੇਪੀ ਤੇ ਆਪ ਲਈ ਆ ਬੀਜੇਪੀ ਵੀ ਅਕਾਲੀ ਦਲ ਦਾ ਹਿੱਸਾ ਹੀ ਆ ਨਹੀਂ ਉਹ ਤੇ ਗੱਠਜੋੜ ਹੈ ਨਾ ਨਹੀਂ ਜੇ ਹਿੱਸਾ ਉਹ ਜਿਹੜਾ ਸਾਹਮਣੇ ਦਿਖਦਾ ਪਿਆ ਹਿੱਸਾ ਹੋਰ ਹੈ ਫੁਲਕਾ ਸਾਹਿਬ ਦੇ ਮੈਦਾਨ ਚੋਣ ਨਾਲ ਇਹ ਹਿੱਸਾ ਬਦਲ ਤਾਂ ਨਹੀਂ ਜਾਵੇਗਾ ਦੇਖੋ ਮੈਂ ਬਤੌਰ ਜਰਨਲਿਸਟ ਜਿੰਨਾ ਕੁ ਮਿਸਟਰ ਫੁਲਕਾ ਨੂੰ ਜਾਣਦਾ ਮੈਨੂੰ ਲੱਗਦਾ ਵੀ ਉਹ ਕਾਂਗਰਸ ਅਕਾਲੀ ਦਲ ਬੀਜੇਪੀ ਨੂੰ ਸਾਂਝ ਨਹੀਂ ਪਾ ਸਕਦਾ ਕਾਂਗਰਸ ਕਰ ਲਿਆ ਬੀਜੇਪੀ ਨੂੰ ਸਾਂਝ ਨਹੀਂ ਪਾਉਂਦਾ ਨਹੀਂ ਪਾ ਸਕਦਾ ਠੀਕ ਹੈ ਬੁਦਾਸ਼ਨ ਚੱਲੋ ਹਾਂਜੀ ਸ਼੍ਰੋਮਣੀ ਕਮੇਟੀ ਦੇ ਬਾਰੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਫੁਲਕਾ ਸਾਹਿਬ ਨੇ ਮੇਰਾ ਇੱਕ ਸਵਾਲ ਹੈਗਾ ਵਾਰ ਵਾਰ ਫੁਲਕਾ ਸਾਹਿਬ ਇਹ ਕਹਿੰਦੇ ਕਿ ਚੋਣਾਂ ਜਲਦ ਹੋਣੀਆਂ ਚਾਹੀਦੀਆਂ ਜਿਹੜਾ ਗਲਬਾ ਹੈਗਾ ਉਹ ਖਤਮ ਹੋਣਾ ਚਾਹੀਦਾ ਇੱਕ ਇੱਕ ਹੋਰ ਜ਼ਿਕਰ ਮੈਂ ਜ਼ਰੂਰ ਕਰਨਾ ਚਾਹੂੰਗਾ ਜੇ ਅਸੀਂ ਸੁਧਾਰ ਲਹਿਰ ਦੀ ਗੱਲ ਕਰਦੇ ਹੈਗੇ ਹਾਂ ਕਿ SGPC DSCMC ਜਾਂ ਹੋਰ ਗੁਰਦੁਆਰਾ ਸੰਸਥਾਵਾਂ ਹੈਗੀਆਂ ਚਾਹੇ ਉਹ ਪਟਨਾ ਸਾਹਿਬ ਹੋਵੇ ਚਾਹੇ ਜਿੱਥੇ ਵੀ ਸਾਡੀਆਂ ਸੰਸਥਾਵਾਂ ਹੈਗੀਆਂ ਬੋਰਡ ਹੈ ਹਾਂ ਬੋਰਡ ਹੈਗਾ ਚਲੋ ਠੀਕ ਹੈ ਉਹਦੇ ਵਿੱਚ ਆਫਿਸ ਆਫ ਪ੍ਰੋਫਿਟ ਵਾਲਾ ਲਾ ਹੈ ਉਹ ਲਾਗੂ ਹੋ ਸਕਦਾ ਐਬਸੋਲੂਟਲੀ ਉਹ ਲਾਗੂ ਉਹਦੇ ਬਾਰੇ ਫੁਲਕਾ ਸਾਹਿਬ ਗੱਲ ਕਿਉਂ ਨਹੀਂ ਕਰ ਰਹੇ ਕੀਤੀ ਕਦੇ ਕੀਤੀ ਉਹਨੇ ਤੁਸੀਂ ਸੁਣੀ ਮੈਂ ਨਹੀਂ ਕਹਿ ਸਕਦਾ ਮੈਂ ਆਈ ਕੈਨ ਨਾਟ ਗੋ ਇਨ ਦੀ ਇਨਰ ਸੈਲਫ ਆਫ ਮਿਸਟਰ ਫੁਲਕਾ ਇਹ ਉਹੀ ਦੱਸ ਸਕਦੇ ਉਹਨਾਂ ਨੇ ਕਦੇ ਜ਼ਿਕਰ ਕੀਤਾ ਕਿਉਂਕਿ ਤੁਸੀਂ ਵਾਰ ਵਾਰ ਪੰਥਕੀ ਸ਼ੋਅ ਦੇਖਦੇ ਰਹਿੰਦੇ ਹੋ ਨਾ ਇੱਕ ਗੱਲ ਮੈਂ ਜ਼ਰੂਰ ਇੱਥੇ ਕਹਿਣੀ ਚਾਹੁੰਦਾ ਬਿਟਵੀਨ ਦੀ ਲਾਈਨਸ ਪਹਿਲਾਂ ਕੇਜਰੀਵਾਲ ਤੇ ਰਾਹੁਲ ਗਾਂਧੀ ਕਦੇ ਇੱਕ ਸਟੇਜ ਤੇ ਨਹੀਂ ਸੀ ਬੈਠਦੇ ਕੇਜਰੀਵਾਲ ਬੋਲ ਹਟਦਾ ਸੀ ਚਲਿਆ ਜਾਂਦਾ ਸੀ ਉਸ ਤੋਂ ਬਾਅਦ ਉਹਨੂੰ ਲਿਆਂਦਾ ਜਾਂਦਾ ਸੀ ਰਾਹੁਲ ਗਾਂਧੀ ਨੂੰ ਉਸ ਸਟੇਜ ਦੇ ਉੱਤੇ ਬੋਲਣ ਲਈ ਪਰ ਆਫ ਲੇਟ ਦੇ ਹੈਵ ਸ਼ੇਅਰਡ ਦੀ ਸਟੇਜ ਇਟ ਮੀਨਸ ਸਮਥਿੰਗ ਵਿਚ ਵਨ ਸ਼ੁੱਡ ਟਰਾਈ ਟੂ ਅੰਡਰਸਟੈਂਡ ਦੈਟ ਗਿਵਸ ਏ ਕਲੀਅਰ ਮੈਸੇਜ ਕੀ ਹੋ ਰਿਹਾ ਇਹ ਡੈਫੀਨੇਟ ਹੈ ਦਿਸ ਇਜ਼ ਰਾਈਟਿੰਗ ਔਨ ਦੀ ਵਾਲ ਐਨੀਬਾਡੀ ਕੈਨ ਰੀਡ ਦੈਟ ਤੋ ਇਹ ਇੱਕ ਗਠਬੰਧਨ ਹੋ ਚੁੱਕਿਆ ਕਿਉਂਕਿ ਅੱਜ ਦੀ ਜਿਹੜੀ ਹੰਗ ਪਾਰਲੀਮੈਂਟ ਆਉਣ ਵਾਲੀ ਆ ਉਹਦੇ 'ਚ 3-4-5 ਸੀਟਾਂ ਬਹੁਤ ਮੈਟਰ ਕਰਦੀਆਂ 5 ਇੱਧਰੋਂ ਗਈਆਂ ਉੱਧਰ ਗਈਆਂ 10 ਦਾ ਫਰਕ ਪੈਂਦਾ ਗੌਰਮੈਂਟ ਟੁੱਟ ਸਕਦੀ ਹੈ ਇੱਕ ਸੀਟ ਦੇ ਉੱਤੇ ਗੌਰਮੈਂਟ ਟੁੱਟੀ ਸੀਗੀ ਭਾਜਪਾਈ ਦੀ ਇੱਕ ਵੋਟ ਦੇ ਉੱਤੇ ਗੌਰਮੈਂਟ ਟੁੱਟੀ ਸੀ ਤੋ ਅੱਜ ਜਿਹੜਾ ਰਾਹੁਲ ਗਾਂਧੀ ਆ ਕਾਂਗਰਸ ਆ ਦੇ ਨੀਡ ਕੇਜਰੀਵਾਲ ਡੈਸਪਰੇਟਲੀ ਬਿਕੋਜ਼ ਇਹ ਬਿਟਵਨ ਦੀ ਲਾਈਨਸ ਗੱਲ ਕਰ ਰਹੇ ਹੋ ਟੇਲੋ ਸਾਹਿਬ ਫਿਰ ਬਿਟਵਨ ਦੀ ਲਾਈਨਸ ਗੱਲ ਕਰਦੇ ਹੋ ਬਿਟਵਨ ਦੀ ਲਾਈਨ ਇਹ ਵੀ ਮੈਨੂੰ ਦੱਸ ਦੋ ਵੀ ਦਿੱਲੀ ਵਿੱਚ ਸਮਝੌਤਾ 3-4 ਦਾ ਹੋ ਰਿਹਾ ਕਿਉਂਕਿ 7 ਸੀਟਾਂ ਨਹੀਂ ਨਹੀਂ ਤੁਸੀਂ ਗੱਲ ਨਹੀਂ ਸਮਝੇ ਪੋਟੈਂਸ਼ੀਅਲ ਹੈ ਮੈਂ ਇਹ ਨਹੀਂ ਕਹਿ ਰਿਹਾ ਵੀ ਕਿੰਨੀਆਂ ਸੀਟਾਂ ਜੇ ਤੂੰ ਮੈਂ ਕੋਈ ਔਲੀਆ ਥੋੜੋ ਨਹੀਂ ਨਹੀਂ ਮੈਂ ਸਮਝੌਤਾ ਗੱਲ ਕਰ ਰਿਹਾ ਮੈਂ ਗੱਠਜੋੜ ਦਾ ਸਮਝੌਤਾ ਜੇ ਤੁਸੀਂ ਕਹਿ ਰਹੇ ਹੋ ਰਿਹਾ ਦਿੱਲੀ ਵਿੱਚ 7 ਲੋਕ ਸਭਾ ਸੀਟਾਂ ਆਈ ਐਮ ਨੋਬਡੀ ਟੂ ਸੇ ਵੀ ਕਿੰਨੀਆਂ ਸੀਟਾਂ ਕਿਹਨੇ ਦੇਣੀਆਂ ਕਿਹਨੇ ਲੈਣੀਆਂ ਪਰ ਮਤਲਬ ਇਹ ਗੱਲ ਕਲੀਅਰ ਹੈ ਇਟ ਇਜ਼ ਰਾਈਟਿੰਗ ਔਨ ਦੀ ਵਾਲ ਦੇ ਉਹਨਾਂ ਦੀ ਪੋਲੀਟੀਕਲ ਅੰਡਰਸਟੈਂਡਿੰਗ ਹੋ ਚੁੱਕੀ ਹੈ ਠੀਕ ਹੈ ਅਰਜੀਤ ਜਰਾ ਫਟਾਫਟ ਜਵਾਬ ਦਿਓ ਮੈਨੂੰ ਪੋਲੀਟੀਕਲ ਅੰਡਰਸਟੈਂਡਿੰਗ ਹੋ ਚੁੱਕੀ ਹੈ ਇਸ ਕਰਕੇ ਫੁਲਕਾ ਸਾਹਿਬ ਦਾ ਅਸਤੀਫਾ ਅੱਜ ਦਾ ਅਲਕਾ ਲਾਂਬਾ ਦਾ ਮੇਰੇ ਸਭਸੇ ਛੋਟੇ ਚਾਚਾ ਪਿਤਾ ਜੀ ਕੇ ਸਭਸੇ ਛੋਟੇ ਭਾਈ ਕਾ ਨਾਮ ਪੱਪੂ ਹੈ ਪੱਪੂ ਕਾ ਨਾਮ ਕਾ ਗਲਤ ਤਰੀਕੇ ਸੇ ਪ੍ਰਚਾਰ ਹੋਤੇ ਦੇਖ ਬਹੁਤ ਦੁਖੀ ਹੋਤੇ ਥੇ ਚਾਚਾ ਕੁਝ ਦਿਨੋਂ ਸੇ ਖੁਸ਼ ਦਿਖ ਰਹੇ ਹੈ ਕਹਿ ਰਹੇ ਪੱਪੂ ਪਾਸ ਹੋਤਾ ਦਿਖ ਰਹਾ ਹੈ ਅਲਕਾ ਲਾਂਬਾ ਦਾ ਟਵੀਟ ਹੈ ਮੇਰਾ ਨਹੀਂ ਗਾ ਤੇ ਇਹਦੇ ਬਾਰੇ ਕੁਝ ਨਹੀਂ ਕਿਹਾ ਗਿਆ ਸੰਕੇਤ ਬਹੁਤ ਸਾਫ਼ ਨੇ ਦੂਜੀ ਗੱਲ ਤ੍ਰਿਲੋਚਨ ਜੀ ਠੀਕ ਕਿਹਾ ਕਿ ਜੇ ਕਾਂਗਰਸ ਨਾਲ ਅਲਾਈਅੰਸ ਜੇ ਹੋ ਗਿਆ ਫਾਈਨਲੀ ਤੇ ਪੰਜਾਬ ਦੇ ਵਿੱਚੋਂ ਆਪ ਖਤਮ ਆਪ ਨੇ ਪੰਜਾਬ ਦਾ ਕਲੇਮ ਛੱਡ ਦਿੱਤਾ ਹੈ ਦਿੱਲੀ ਚਿੰਤਾ ਹੈ ਇੱਕ ਗੱਲ ਦੂਜਾ ਬਾਵਜੂਦ ਇਹਦੇ ਮੈਂ ਅੱਜ ਫਿਰ ਕਹਿ ਰਿਹਾ ਬੜੇ ਸੋਚ ਕੇ ਕਹਿ ਰਿਹਾ ਮਜੀਠੀਏ ਤੋਂ ਮਾਫ਼ੀ ਮੰਗਣ ਤੋਂ ਬਾਅਦ ਵੀ ਜਿਹੜੇ ਲੋਕ ਆਪ ਦੇ ਵਿੱਚ ਬਣੇ ਰਹਿ ਸਕਦੇ ਨੇ ਉਹ ਪੰਜਾਬ ਦੇ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਅਲਾਈਅੰਸ ਹੋਣ ਤੋਂ ਬਾਅਦ ਵੀ ਬਣੇ ਰਹਿ ਸਕਦੇ ਨੇ ਕਿਉਂਕਿ ਉਹਨਾਂ ਨੂੰ ਕੁਝ ਭਵਿੱਖ ਦੇ ਵਿੱਚ ਪਰਸਨਲ ਜਾਂ ਕੁਝ ਗਲਤ ਫਹਿਮੀਆਂ ਕਰਕੇ ਸਮਾਜ ਦਾ ਹਿੱਤ ਦੇ ਸਕਦੇ ਜੇ ਤੁਸੀਂ ਸਾਰੀਆਂ ਗੱਲਾਂ ਕਰ ਰਹੇ ਹੋ ਅਰਜੀਤ ਗੁਦਾਰਾ ਫਿਰ ਅਗਲੀ ਗੱਲ ਫਿਰ
ਜੇ ਇਹ ਫੁਲਕਾ ਸਾਹਿਬ ਨੇ ਅਸਤੀਫਾ ਦਿੱਤਾ ਜੇ ਤੁਸੀਂ ਸਾਰੀਆਂ ਗੱਲਾਂ ਕਰ ਰਹੇ ਹੋ ਤਾਂ ਕਰਾਂਗੇ ਮੈਂ ਬਿਲਕੁਲ ਕਰ ਰਿਹਾ ਮੈਂ ਅੱਜ ਵੀ ਕਰ ਰਿਹਾ ਜਿਹੜਾ ਉਹਨਾਂ ਨੇ ਤਾਂ ਕੀਤਾ ਮੈਂ ਉਦੋਂ ਹੋਰ ਕਰਾਂਗਾ ਜਦੋਂ ਖੁੱਲ ਕੇ ਕਹਿਣਗੇ ਕਿ ਮੈਂ ਇਸ ਗੱਲ ਦਾ ਵਿਰੋਧ ਕਰਦਾ ਜਿਹੜਾ ਕਾਂਗਰਸ ਦੇ ਨਾਲ ਅਲਾਇੰਸ ਹੋ ਰਿਹਾ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਢਿੱਲੋਂ ਸਾਹਿਬ ਨੇ ਜ਼ਿਕਰ ਕੀਤਾ ਸਟੇਜ ਸਾਂਝੇ ਕਰਨ ਦਾ ਢਿੱਲੋਂ ਸਾਹਿਬ ਗੱਲ ਯਾਦ ਕਰਾ ਦਿਆਂ ਸਟੇਜ ਸਾਂਝੇ ਕਰਨ ਤੋਂ ਪਹਿਲਾਂ ਤਿੰਨ ਬੰਦੇ ਆਏ ਕੇਜਰੀਵਾਲ ਜੀ ਕੋਲ ਸਟਾਲਿਨ ਤਮਿਲਨਾਡੂ ਦਾ ਜਿਹੜਾ ਲੀਡਰ ਹੈ ਉਹ ਕਨੀਮੋਜੀ ਤੇ ਇਹ ਰਾਜਾ ਕਨੀਮੋਜੀ ਇਹ ਰਾਜਾ ਨੂੰ 2G ਸਪੈਕਟ੍ਰਮ ਚ ਸਜ਼ਾ ਹੋਈ ਸੀ ਉਹਨਾਂ ਨੇ ਆ ਕੇ ਕਿਹਾ ਤੁਸੀਂ ਰਾਹੁਲ ਗਾਂਧੀ ਨਾਲ ਕਾਂਗਰਸ ਨਾਲ ਮਿਲ ਕੇ ਇਕੱਠੇ ਹੋ ਕੇ ਤੁਰੋ ਉਹਨਾਂ ਦੇ ਜਾਣ ਤੋਂ ਬਾਅਦ ਜਾ ਕੇ ਮੰਚ ਸਾਂਝਾ ਹੋਇਆ ਧਿਆਨ ਰੱਖੋ 2G ਸਪੈਕਟ੍ਰਮ ਅੰਨਾ ਮੂਵਮੈਂਟ ਤੇ ਆਮ ਆਦਮੀ ਪਾਰਟੀ ਦਾ ਮੂਵਮੈਂਟ ਜਿੱਥੇ ਖੜਾ ਸੀ ਤੀਜੀ ਗੱਲ ਜੇ ਫੂਲਕਾ ਸਾਹਿਬ ਇਸਤੀਫਾ ਦੇਣ ਤੋਂ ਬਾਅਦ ਵੀ MLA ਬਣੇ ਰਹਿਣਗੇ ਜਸਤੇਜ ਜੀ ਕਹਿ ਰਹੇ ਨੇ ਤੇ ਖਹਿਰਾ ਸਾਹਿਬ ਨੇ ਕੱਲ ਕਿਹਾ ਮੈਂ ਪਾਰਟੀ ਛੱਡਣ ਨਵੀਂ ਪਾਰਟੀ ਬਣਾ ਰਿਹਾ ਪਰ ਨਵੀਂ ਉਹਨਾਂ ਨੇ ਵੀ ਕਿਹਾ ਮੈਨੂੰ ਜੇ ਉਸ ਤੋਂ ਬਾਅਦ ਡਿਸਕੁਆਲੀਫਾਈ ਕਰਾਏਗੀ ਤੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਦਾ ਅਸਲੀ ਕਰੈਕਟਰ ਸਾਹਮਣੇ ਆ ਜਾਏਗਾ ਪੰਜਾਬ ਬਾਰੇ ਫਿਰ ਉਹਦੇ ਬਾਰੇ ਆਮ ਆਦਮੀ ਪਾਰਟੀ ਕੀ ਕਰੇਗੀ ਲਿਖ ਕੇ ਦੇਗੀ ਠੀਕ ਹੈ ਇਹ ਵੀ ਸਪਸ਼ਟ ਪੰਜਾਬ ਜਾਣਨਾ ਚਾਹੁੰਦਾ ਪੰਜਾਬ ਨੂੰ ਜਾਣਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਚੋਣਾਂ ਚ ਅਸੀਂ ਵੈਲਕਮ ਕਰੀਏ ਨਾ ਕਰੀਏ ਉਹ ਇੰਡੀਵਿਜੁਅਲ ਉਹਨਾਂ ਦੀ ਆਪਣੀ ਸੋਚ ਹੈ ਲੜ ਸਕਦੇ ਆ ਕੌਣ ਰੋਕ ਸਕਦਾ ਪਰ ਵੱਡੀ ਗੱਲ ਇਹ ਹੈ ਜੋ ਆਪਣੇ ਸਵਰਾਜ ਪਾਰਟੀ ਦੇ ਆਗੂ ਨੇ ਕਿਹਾ ਹੈ ਕਿ ਜੋ ਦਿੱਲੀ ਵਿਧਾਨ ਸਭਾ ਚ ਜੋ ਮਤਾ ਪਾਸ ਹੋਇਆ ਕਿ ਰਾਜੀਵ ਗਾਂਧੀ ਤੋਂ ਭਾਰਤ ਰਤਨ ਵਾਪਸ ਲਿਆ ਜਾਵੇ ਪਾਸ ਹੋਣ ਤੋਂ ਬਾਅਦ ਉਹਨੂੰ ਆਡਿਟ ਕਰਕੇ ਫੇਲ ਕਰ ਦਿੱਤਾ ਗਿਆ ਇਹ ਦੋਨੇ ਪਾਰਟੀਆਂ ਦੀ ਸੋਚ ਦਾ ਪ੍ਰਤੀਕ ਹੈ ਉਹ ਤੋਂ ਇਹਨਾਂ ਨੂੰ ਸਪਸ਼ਟ ਜਵਾਬ ਦੇਣਾ ਚਾਹੀਦਾ ਦੋਨਾਂ ਪਾਰਟੀਆਂ ਨੇ ਤੁਹਾਡੇ ਤੋਂ ਮੈਂ ਸਵਾਲ ਪੁੱਛਿਆ ਨਹੀਂਗਾ ਪਰ ਮੈਂ ਪੁੱਛ ਰਿਹਾ ਹਰਦੀਪ ਸਿੰਘ ਕਿੰਗਰਾ ਪੰਜਾਬ ਕਾਂਗਰਸ ਦਾ ਸਟੈਂਡ ਆ ਜਿਹੜਾ ਉਹ ਇਹੀ ਹੈਗਾ ਕਿ ਹਾਈਕਮਾਂਡ ਜੋ ਫੈਸਲਾ ਕਰੇਗਾ ਸਾਨੂੰ ਮਨਜ਼ੂਰ ਹੈ ਜਾਂ ਪੰਜਾਬ ਕਾਂਗਰਸ ਆਪਦੇ ਪੱਧਰ ਤੇ ਕੋਈ ਫੈਸਲਾ ਲੈਣ ਦੀ ਹੱਕਦਾਰ ਰਹੇਗੀ ਕਿ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੁੰਦਾ ਫਸਟ ਸ਼ਬਦਾਂ ਵਿੱਚ ਜਵਾਬ ਦਿਓ ਜੇ ਸਵਾਲ ਪਸੰਦ ਨਾ ਹੋਵੇ ਛੱਡ ਦਿਓ ਬਿਲਕੁਲ ਬਿਲਕੁਲ ਸਾਫ ਸਾਫ ਦੇਵਾਂਗਾ ਇਹ ਕੋਈ ਚੁੱਪ ਚਪੀਤਿਆਂ ਕਰਨ ਵਾਲੀ ਗੱਲ ਨਹੀਂ ਹੈਗੀ ਹੈ ਇਹ ਸਭ ਦੇ ਸਾਹਮਣੇ ਆ ਜਾਣੀ ਹੈ ਮੈਂ ਕੋਈ ਜੋਤਸ਼ੀ ਨਹੀਂ ਬਣਨਾ ਚਾਹੁੰਦਾ ਜਦੋਂ ਦਰਿਆ ਆਏਗਾ ਉਦੋਂ ਪੁਲ ਬਣਾਵਾਂਗੇ ਪੰਜਾਬ ਵਿਧਾਨ ਸਭਾ ਚ ਇਹਨਾਂ ਦੇ ਆਗੂਆਂ ਵੱਲੋਂ ਕੀਤੀਆਂ ਗੱਲਾਂ ਹਰਦੀਪ ਸਿੰਘ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਪੰਜਾਬ ਵਿੱਚੋਂ ਸਾਫ਼ ਹੋਣ ਜਾ ਰਹੀ ਹੈ ਇਹ ਤੁਸੀਂ ਜੋਤਸ਼ੀ ਹੋ ਪੰਡਤ ਹੋ ਤੁਸੀਂ ਕਹਿ ਰਹੇ ਹੋ ਆਪਦੀ ਪਾਰਟੀ ਬਾਰੇ ਤੁਸੀਂ ਕਹਿ ਰਹੇ ਹੋ ਮੈਂ ਕੋਈ ਜੋਤਸ਼ੀ ਹਾਂ ਉੱਥੇ ਤਾਂ ਪੁਲ ਅਸੀਂ ਦੇਖ ਲਾਂਗੇ ਪੁਲ ਕਿਹੜਾ ਬਣੇਗਾ ਆਮ ਆਦਮੀ ਪਾਰਟੀ ਬਾਰੇ ਕਿਉਂ ਤੁਸੀਂ ਬਿਆਨ ਦੇ ਰਹੇ ਹੋ ਮੈਂ ਉੱਥੇ ਮੈਂ ਇੱਕ ਪੋਲੀਟੀਕਲ ਅਨਾਲਿਸਿਸ ਕਰ ਰਿਹਾ ਆਪਦੀ ਪਾਰਟੀ ਦਾ ਮੈਂ ਕਾਂਗਰਸ ਵਿੱਚ ਵੀ ਹੋਣਾ ਕਾਂਗਰਸ ਦਾ ਵੀ ਪੋਲੀਟੀਕਲ ਅਨਾਲਿਸਿਸ ਕਰੋ ਨਾ ਪੰਜਾਬ ਕਾਂਗਰਸ ਕਿੱਥੇ ਖੜੀ ਹੈ ਦੇਖੋ ਮੈਂ ਇੱਕ ਵਾਰੀ ਇੱਕ ਟ੍ਰਾਂਸਫਰ ਬਹੁਤ ਔਖਾ ਹਰਦੀਪ ਸਿੰਘ ਨੇ ਜਵਾਬ ਦੇਣਾ ਬਹੁਤ ਔਖਾ ਮੈਂ ਸਮਝ ਕੋਈ ਔਖਾ ਨਹੀਂ ਹੈ ਪਰ ਆਮ ਆਦਮੀ ਪਾਰਟੀ ਦੀ ਥਾਲੀ ਚ ਐਡੇ ਐਡੇ ਮੋਰੇ ਹੋ ਗਏ ਜੇ ਵੱਡੇ ਵੱਡੇ ਲੀਡਰ ਡਿੱਗ ਪਏ ਨਹੀਂ ਤਾਂ ਵੱਡੇ ਵੱਡੇ ਲੀਡਰ ਡਿੱਗ ਆਮ ਆਦਮੀ ਪਾਰਟੀ ਪੰਜਾਬ ਪੁੱਛਦੇ ਮੈਂ ਮੋਰੇ ਵਾਲਿਆਂ ਨਾਲ ਕਰੋ ਕਿ ਗੱਲ ਆਮ ਆਦਮੀ ਪਾਰਟੀ ਦਾ ਸਵਾਲ ਲੈ ਲਓ ਤੁਸੀਂ ਪਲੀਜ਼ ਜੀ ਇੱਕ ਮਿੰਟ ਜਸੇ ਸਿੰਘ ਆਮ ਆਦਮੀ ਪਾਰਟੀ ਪੰਜਾਬ ਦੀ ਇਕਾਈ ਜੇ ਦਿੱਲੀ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੁੰਦਾ ਕੀ ਕਰੇਗੀ ਮੈਂ ਤੁਹਾਡੇ ਕਿਸੇ ਹੁਣ ਇਹ 1 ਮਿੰਟ ਰਹਿ ਗਿਆ ਕੋਈ ਨਹੀਂ ਖੁੱਲਾ ਟਾਈਮ ਤੁਹਾਨੂੰ ਨਾ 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 ਖੁੱਲਾ ਟਾਈਮ ਇਹਦਾ ਨਹੀਂ ਪੀਸੀਆਰ ਟੀਮ ਟਾਈਮ ਬਦਲ ਦਿੱਤਾ ਜਾਵੇ ਜਸੇ ਸਿੰਘ ਆਮ ਆਦਮੀ ਪਾਰਟੀ ਦੇ ਜਵਾਬ ਦੇਣਾ ਚਾਹੁੰਦੇ ਮੈਂ ਟਾਈਮ ਮੰਗ ਲਿਆ ਬੋਲੋ ਪਹਿਲੀ ਗੱਲ ਤਾਂ ਮੈਂ ਕਹਿ ਰਿਹਾ ਜਿਵੇਂ ਇੱਥੇ ਮਤਲਬ ਮੁਕੇਸ਼ ਬਖਸ਼ੀ ਬਣੇ ਹੋਏ ਆ ਗੁਦਾਰਾ ਸਾਹਿਬ ਚੱਕ ਕੇ ਕਦੇ ਬਿਲਕੁਲ ਜਿਵੇਂ ਇਹ ਗੱਲਾਂ ਕਰ ਰਹੇ ਆ ਨਾ ਰਾਜੀਵ ਗਾਂਧੀ ਦਾ ਨਾਮ ਲੈ ਕੇ ਮੇਰੇ ਖਿਆਲ ਤੋਂ ਇਹਨਾਂ ਦੀ ਨੌਲੇਜ ਨਹੀਂ ਹੈ ਵੈਸੇ ਵੀ ਜੋ ਆਮ ਆਦਮੀ ਪਾਰਟੀ ਕੰਮ ਕਰਦੀ ਉਹਨਾਂ ਦੀ ਨੌਲੇਜ ਨਹੀਂ ਦੇ ਸੇ ਜਵਾਬ ਦੋ ਨਾ ਜਵਾਬ ਕਿਉਂ ਨਹੀਂ ਦੇ ਰਹੇ ਇੱਕ ਮਿੰਟ ਪਲੀਜ਼ ਉਸੇ ਸੈਸ਼ਨ ਦੇ ਵਿੱਚ ਜੈਨੋਸਾਈਡ ਵੀ ਕਿਹਾ ਗਿਆ 1984 ਨੂੰ ਠੀਕ ਹੈ ਜੋ ਕਦੇ ਕਿਸੇ ਪੋਲੀਟੀਕਲ ਪਾਰਟੀ ਨੇ ਪਹਿਲਾਂ ਨਹੀਂ ਕੀਤਾ ਪਹਿਲੀ ਗੱਲ ਦੂਜੀ ਗੱਲ ਇਨਸਾਫ ਦਿਵਾਉਣ ਵਾਸਤੇ ਨਾ ਜੋ ਸਿੰਘ ਤੁਸੀਂ ਕਿਉਂ ਜਾ ਰਹੇ ਹੋ ਮੁੱਦੇ ਨੂੰ ਮੈਂ ਸਵਾਲ ਬੜਾ ਸਿੰਪਲ ਕਰ ਰਿਹਾ ਹਾਂ ਉਹਦਾ ਜਵਾਬ ਦੇਣਾ ਹੈ ਤੁਸੀਂ ਰਹਿਣ ਦੋ ਛੱਡੋ ਪਰ ਨਹੀਂ ਜਦੋਂ ਉਹ ਬੋਲੀ ਜਾ ਰਹੇ ਸੀਗੇ ਤੁਸੀਂ ਨਹੀਂ ਉਹਦਾ ਜਵਾਬ ਬਾਅਦ ਦੇ ਦੇਣਾ ਜਦੋਂ ਮੈਂ ਤੁਹਾਨੂੰ ਸਵਾਲ ਸਿੰਪਲ ਕਰ ਰਿਹਾ ਹਾਂ ਨਹੀਂ ਨਹੀਂ ਆਈ ਡੋਨਟ ਵਾਂਟ ਸੌਰੀ ਮੈਂ ਤੁਹਾਡੇ ਜਵਾਬ ਦਾ ਸਨਮਾਨ ਕਰਦਾ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ ਜਸੇ ਸਿੰਘ ਤੁਹਾਡਾ ਬਹੁਤ ਧੰਨਵਾਦ ਹਰਦੀਪ ਸਿੰਘ ਕਿੰਗਰਾ ਤੁਹਾਡਾ ਬਹੁਤ ਧੰਨਵਾਦ ਨਰਿੰਦਰ ਸਿੰਘ ਆਖਰੀ ਤੁਹਾਡਾ ਬਹੁਤ
ਬਹੁਤ ਧੰਨਵਾਦ ਰਾਜੀਵ ਦਾਰਾ, ਤੁਹਾਡਾ ਬਹੁਤ ਧੰਨਵਾਦ ਤਰਲੋਚਨ ਸਿੰਘ, ਤੁਹਾਡਾ ਬਹੁਤ ਧੰਨਵਾਦ ਡਾਕਟਰ ਗੁਰਦਰਸ਼ਨ ਢਿੱਲੋਂ, ਤੁਹਾਡਾ ਬਹੁਤ ਧੰਨਵਾਦ ਅੰਨਾ ਵਰਗੇ ਅੰਦੋਲਨ ਦੀ ਲੋੜ ਕਿਸ ਨੂੰ ਹੈਗੀ ਹੈ? ਪੰਜਾਬ ਨੂੰ ਕਿਸੇ ਨਾ ਕਿਸੇ ਅੰਦੋਲਨ ਦੀ ਲੋੜ ਜ਼ਰੂਰ ਹੈਗੀ ਹੈ। ਪੰਜਾਬ ਦੀ ਜਵਾਨੀ ਹੈ ਜਿਹੜੀ ਉਹ ਨਸ਼ੇ 'ਚ ਗਲਤਾਨ ਹੋ ਰਹੀ ਹੈ, ਕਿੰਨੀ ਹੋ ਰਹੀ ਹੈ ਉਸਦੇ ਅੰਕੜੇ ਆ ਜਿਹੜੇ ਉਹ ਸਿਆਸੀ ਪਾਰਟੀਆਂ ਦੱਸਦੀਆਂ ਨਹੀਂ ਹੈਗੀਆਂ, ਪਰ ਕਈ ਤਰ੍ਹਾਂ ਦੇ ਅੰਕੜੇ ਆਏ ਹੈਗੇ ਆ, ਉਸ ਵਿੱਚ ਸਾਨੂੰ ਚਿੰਤਕਾਂ ਦੀ ਜ਼ਰੂਰਤ ਹੈਗੀ ਹੈ। ਪਰ ਪੰਜਾਬ ਜੇ ਅਸੀਂ ਕਹੀਏ ਸਾਰਾ ਨਸ਼ੇ 'ਚ ਗਲਤਾਨ ਹੈਗਾ, ਇਹ ਵੀ ਗਲਤ ਹੋਵੇਗਾ, ਕਿਉਂਕਿ ਸਿਆਸੀ ਰੋਟੀਆਂ ਵੀ ਸੇਕੀਆਂ ਜਾ ਰਹੀਆਂ ਹੈਗੀਆਂ। ਪੰਜਾਬ ਨੂੰ ਫਿਰ ਤੋਂ ਬਦਨਾਮ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਹੈਗੀ, ਇਹ ਸਵਾਲ ਫਿਰ ਆਵੇਗਾ ਇਸ ਬਹਿਸ ਦੇ ਵਿੱਚ ਕਿ ਚੋਣਾਂ ਜਦੋਂ ਨੇੜੇ ਆਉਂਦੀਆਂ ਉਦੋਂ ਪੰਜਾਬ 'ਤੇ ਨਸ਼ੇ ਵਾਲਾ ਕਲੰਕ ਕਿਉਂ ਉੱਠਣਾ ਸ਼ੁਰੂ ਹੋ ਜਾਂਦਾ, ਉਸ ਦੇ ਵਿਚਾਲੇ ਉਸ 'ਤੇ ਉਸ ਦੌਰ ਦੇ ਵਿਚਾਲੇ ਕੀ ਹੁੰਦਾ ਹੈਗਾ, ਸਵਾਲ ਬੜਾ ਮਹੱਤਵਪੂਰਨ ਹੈਗਾ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਂਦੀਆਂ ਉਦੋਂ ਕਈ ਸੰਗਠਨ ਬਣਦੇ ਹੈਗੇ ਆ, ਦਿੱਲੀ ਵਿੱਚ ਵੀ ਜੋ ਦਿੱਲੀ ਕਮੇਟੀ ਦੀਆਂ ਚੋਣਾਂ ਸੀਗੀਆਂ ਉਦੋਂ ਵੀ ਸੰਗਠਨ ਬਣੇ ਸੀਗੇ, ਦੋ ਦਿਨ ਪਹਿਲਾਂ ਫੈਸਲੇ ਵੀ ਬਦਲ ਲਏ ਜਾਂਦੇ ਹੈਗੇ ਆ। ਪਰ ਕੀ ਇਹ ਸਭ ਕੁਝ ਚੋਣਾਂ ਕਰਕੇ ਹੋ ਰਿਹਾ ਜਾਂ ਪੰਜਾਬ ਦੀ ਭਲਾਈ ਕਰਕੇ ਹੋ ਰਿਹਾ ਜਾਂ ਆਪਦੀ ਭਲਾਈ ਕਰਕੇ ਹੋ ਰਿਹਾ, ਇਹ ਸਵਾਲ ਲੋਕਾਂ ਦੀ ਕਚਹਿਰੀ 'ਚ ਪਏ ਆ। ਇਹਦਾ ਜਵਾਬ ਜਦੋਂ ਮਿਲੇਗਾ ਤਾਂ ਤੁਸੀਂ ਅਤੇ ਅਸੀਂ ਸਭ ਗਵਾਹ ਹੋਵਾਂਗੇ ਅੰਨਾ ਵਰਗੇ ਅੰਦੋਲਨ ਦੀ ਲੋੜ ਕਿਸ ਨੂੰ ਹੈ। ਬਹੁਤ ਧੰਨਵਾਦ।